सत श्री अकाल, तुसीं देख रहे हो पंजाब टुडे। पंजाब दे विच विकास, सिक्ख्या, सेहत, होर सहूलतां ते गल करन लई भी बहुत मुद्दे ने, पर पंजाब दे विच अज चर्चा छिड़ी हुई है इस मुद्दे ते कि कांग्रेस पार्टी दे सीनियर लीडर उन्हां नूं हो सकदा है 2 साल लई बर्खास्त किया जाए, हो सकदा है वह आप ही पार्टी छड्ड देण। क्यों पूजा जी? बिल्कुल, सुनील जाखड़ टॉल लीडर ने, टकसाली नेता रहे ने कांग्रेस के, उन्होंने फादर का भी लंबे समय तो जड़ा है जुड़ाव रहा कांग्रेस के नाल, ते सच्चे कांग्रेसी या फिर जड़े कहंदे ने कि जिन्हां दे अंदर कांग्रेस वसी हुई है, अजिहे नेता ने सुनील जाखड़। लेकिन जब वो एपीसोड आता है पंजाब दे विच, जबकि मुख्यमंत्री बदलने की गल की जाती है, उम्मीद वो कर रहे थे कि पूरी पूरी कि उन्होंने मुख्यमंत्री बना दिया जाएगा, लेकिन एंड मूवमेंट से जड़ा है मुख्यमंत्री बनाया जाता है चरणजीत सिंह चन्नी। सारियां याद है वो एपीसोड, क्योंकि काफ़ी ज़्यादा असी भी देखे कि हंगामा होया, तो काफ़ी चेंजेस असी देखते दे रहे उस दिन, पूरा जिहड़ा प्रकरण रहा एक पूरे दिन का, कैप्टन अमरिंदर सिंह नूं हटाया गया, तो उस तो बाद जिहड़ा भी एक एपीसोड एक लंबा चढ़िया, तो लास्ट के विच जिहड़ा मुख्यमंत्री बनाया चरणजीत सिंह चन्नी नूं। हाँ बिल्कुल, मैनूं याद है सुखजिंदर रंधावा साहब के घर भी पहुंच गए सी लोग गुलदस्ते लैके, पूरा पूरा मीडिया उन्होंने जिहड़ा है उन्होंने चेज करता रहा, बिल्कुल इनफैक्ट वो राजभवन तक पहुंच भी गए सी। जी, लेकिन वो मूवमेंट शायद सुनील जाखड़ हले तक भुल नहीं पाए। वो अक्सर असी उन्होंने बयान दे विच ते कांग्रेस दे विच जद चोन प्रचार वो कर रहे सी, वो नज़र भी आंदा सी एक बॉडी लैंग्वेज तो, ते जिवें वो ट्वीट करके इशारे इशारे दे विच तुसी देखा है कि वो हमेशा शायरी बहुत करते हैं, ते उसी शायराना अंदाज दे विच वो अपनी गल हमेशा कहंदे आए हैं। ते सुनील जाखड़ जिन्हां नूं सुलझिया नेता कहा जांदा है, हमेशा फैक्ट्स ते बोलते हैं, ते कदे किसी दे खिलाफ उन्होंने गलत नहीं बोला। हाईकमान दे नाल भी उन्होंने बेहतर संबंध रहे ने, चाहे वो प्रियंका गांधी होवे या फिर राहुल गांधी होवे। जब चोन प्रचार का समय सीगा उस वेले भी उन्होंने दिल्ली काफ़ी ज़्यादा मुलाकातां कीतियां, ते लेकिन ये सारा एपीसोड होन तो बाद जब कांग्रेस चोणां नहीं जित पाई, विरोधी धिर दी भूमिका हुण निभा रही है, 17 तो 18 उन्होंने MLAs ने, ते हुण सुनील जाखड़ ने दोबारा तो बोलना शुरू कर दिता। हार दे जिहड़े कारण है ते कौन जिम्मेदार ने, कोई कह रहा ने कि नवजोत सिंह सिद्धू, सुखजिंदर रंधावा ने कहा कि नवजोत सिंह सिद्धू जिम्मेदार ने, ते सुनील जाखड़ ने सीधे तौर पर चरणजीत सिंह चन्नी साबका मुख्यमंत्री ते निशाना साध्या, लेकिन उन्होंने जिहड़ी शब्दावली इस्तेमाल की वह एक जाति विशेष दे लई है, जिहड़ा कि असी उसनू बढ़ावा नहीं देंदे क्योंकि सारे समान ने। इंडिया बिल्कुल निखेधी की जानी चाहिए है, हो सकता है कि उन्होंने मंशा ठीक हो पर शब्दों की चोन गलत हो, भी हो सकता है, पर निखेधी की जानी चाहिए है। उन्होंने आप भी माफी मंगी, जाखड़ साहब ने उस बयान नू लैके माफी भी मंगी, तो यह भी क्लीयर किया कि मेरी ये कहने की मंशा नहीं सी, पर फिर भी जे तुहानू लग्या तो मैं माफी मंगदा। उन्होंने पूरे समुदाय तो माफी मंगी, उन्होंने वो माफ़ी रविदास मंदिर दे विच जरूर मंगी, लेकिन तुसी एक चीज़ देखो, कांग्रेस ने नोटिस भेजा, नोटिस ते 15 दिन बाद तक उन्होंने उसका उसका कोई रिप्लाई नहीं किया, ना उस उन्होंने किसी दे नाल मीटिंग की। वो किते ना किते ये दिखाना चाहते हैं कि मैं हाईकमान तो माफ़ी नहीं मंगागा, मैनू जिथे मर्जी माफ़ी मंगवा दो, मैं इन्हां दे अग्गे नहीं चुकांगा। ते जानकारी ये भी मिल रही है कि वो दिल्ली गए हुए ने, हुण उन्होंने गुडलक कहा है, हुण वो गुडलक किस की दिखांदा है कि वो पार्टी छड़ रहे ने या की मतलब करन कहना चाहते हैं, वो हाले तक क्लियर नहीं हुआ है। सियासत तो ता उन्होंने पहले ही तौबा कर ली सी, उन्होंने कहता सी कि मैं चोणां नहीं लड़ूंगा, पॉलिटिक्स तो बाहर आ, मैं एक्टिव पॉलिटिक्स तो बाहर आ, पर मैं पार्टी का वफादार रहांगा। हुण उन्होंने ये शब्द सीगे वो कित्थे क खड़े रहिंदे आ वो देखना बनता है, पर अज जो चर्चा छिड़ी हुई है, जो अज चर्चा है कि उन्होंने हो सकता है 2 साल के लिए उन्होंने बाहर कर दिता जाऊगा पार्टी चो, तो यह भी कयास लगाए जा रहे हैं कि हो सकता है वह आप ही पार्टी छड़ दे। इहदे लई चर्चा करते हैं, साढ़े नाल कई पार्टीज के बुलारे जुड़े हुए हैं। कांग्रेस तो प्रदीप मान जी, सुरेंद्र कंवल जी BJP तो, करनैल सिंह जी श्रोमणी अकाली दल तो, यादविंदर गोल्डी जी आप तो, आप शुरुआत करते हैं प्रदीप मान जी तो। पार्टी दे नेता जिहड़े डिसिप्लिन दे विच नहीं रहे, जां उन्होंने कोई ना कोई एक्शन इहो जिहे लए आ जिहदा पार्टी नूं नुकसान होया, कि सब दे खिलाफ कार्रवाई की जाऊगी या सिर्फ जाखड़ जी दे खिलाफ की गई? बिल्कुल अमनदीप जी, जिहड़ी कांग्रेस पार्टी है वह सैकुलर पार्टी है,
कांग्रेस पार्टी का इतिहास बहुत पुराना, 137 साल पुरानी साड़ी कांग्रेस पार्टी है। 1885 तो कांग्रेस पार्टी चलती आ रही है। देश की आजादी लिए भी कांग्रेस पार्टी ने अपना बहुत सहयोग दिता है। जो कंप्लीट इंडिपेंडेंस तो लेके गांधी जी होन, साडे नहरू जी होन, ठीक है जी, इंदिरा गांधी जी होन, राजीव जी होन, तो यह कोई भी पार्टी है या कोई भी घर है तो डिसिप्लिन नाल ही चलता। अगर कोई भी पार्टी का लीडर है या मैंबर है डिसिप्लिन भंग करता है तो उसे एक्शन जरूर लिया जाता है। थोड़े दिन पहला तुसी साडे नवयुक्त जो प्रेजिडेंट ने राजा वड़िंग जी, उन्होंने जो शपथ ग्रहण की है उन्होंने एक 3D फॉर्मूला दसिया थी कि डिसिप्लिन, डेडिकेशन, टाइम। डिसिप्लिन मस्ट है, डिसिप्लिन होना बहुत जरूरी है। जो भी डिसिप्लिन भंग होंगे तो एक पार्टी का हरारिकल मैनर होंगे, हाई कमांड तो लैके नीचे तक ब्लॉक लैवल तक टीम बनी होंगी है। जो कोई एडा उच्चे कद का लीडर, टॉल लीडर कोई ऐसा अनुशासन भंग करता तो यह मैसेज नीचे तक ट्रैवल होंगे जी। नो डाउट के जाखड़ साहब बहुत टॉल लीडर ने, आला कमांड समय समय से एक्शन लेंदी रहती है पूरे देश के जो डिसिप्लिन भंग होंगे, कोई उन्होंने कली एक गाज नहीं की। तो यह नहीं है कि डायरेक्टली सीधा पार्टी का एक ना प्रोटोकॉल है, एक पैटर्न बनया हुआ है। अमनदीप जी सीधा किसी से कदे भी पार्टी एक्शन नहीं लेंदी, पहला उन्होंने शो कॉज नोटिस होंगे, उन्होंने बकायदा एक पर्टिकुलर टाइम दिता जाता है कि तुम अपना उस जवाब दो, और टाइम के अपना जवाब बना के देना पैंदा। पर कांग्रेस पार्टी के खिलाफ मान साहब, कांग्रेस पार्टी के खिलाफ यह हमेशा तो पिछले एक साल तो जे देखिए सवाल उठते हैं कि पार्टी आपस दे विच ही नहीं बन रही किसी की। कैप्टन अमरिंदर सिंह की गल करिए, उन्होंने चोणों तो ठीक पहला हटाया गया, फिर सुखजिंदर रंधावा जी का नाम आया कि जी उन्होंने सीएम अनाउंस किया जाएगा, फिर जाखड़ साहब का नाम आया, फिर चन्नी साहब का नाम आया, फिर सिद्धू साहब होए। अच्छा, ये सारे वड्डे लीडर ने एक दूजे के खिलाफ बयानबाजी जारी रखी तो हुण तक जारी है, उहदा कारण की है? देखो एक तो मैं थोड़ी गलबात सुनी लगी है कि तुसीं साडे पार्टी दे इन्ने लीडर्स दा नाम लिता तो साडी पार्टी दे विच लीडर्स दी कोई कमी नहीं है, नो डाउट। तां पार्टी दे विच सब दी विचारधारा लिती जांदी है, सब बंदियां दी गल सुनी जांदी है, गल सुन के सारियां दी पक्ष पूर के फिर आला कमान डिसीजन लैंदी है कि किहनूं आपां जिम्मेवारी सौंपनी है। हर बंदे नूं जिम्मेवारी उहदी चेंज हुंदी जांदी है। देखो चाहे उह पीसीसी प्रेजिडेंट ने, उह 4 साल लई रहिंदे ने, एक इलेक्शन प्रोसैस भी होंगे उपर भी, AICC के भी एक इलेक्शन प्रोसैस है, जो प्रेजिडेंट होंगे उन्होंने भी एक इलेक्शन होंगी है, AICC के मैंबर उन्होंने चुनते हैं, भी एक टेन्योर होंगे, ठीक है जी। उस तो बाद कैप्टन साहब से मैं गल करता, कैप्टन साहब कांग्रेस पार्टी के बहुत टॉल लीडर से, 4.5 साल सीएम रहे ने। आला कमान ने बहुत ही क्रिटिकल टाइम से सानू पता सी कि साड़ी पार्टी के प्रवक्तावां ते साडे साडे लीडर्स तो तुसीं सवाल पूछोगे, पर कांग्रेस पार्टी ने लोक हित दे विच, लोगों का हित देखते दे हुए, उन्होंने कोई अपना परसनल हित नहीं देखा पार्टी ने, उन्होंने लोग पंजाब दे लोगों का हित देखा, लोगों का हित दे लिए कैप्टन साहब नूं रिप्लेस किया, रिप्लेस करके चन्नी साहब नूं उन्होंने सीएम बनाया। सब दे एक कोलैक्टिव डिसीजन होंदा, कोई यह नहीं है कि तानाशाही नहीं चलती, कोलैक्टिव डिसीजन होंदा, रल मिल के सलाह करके विचार करके फिर ही डिसीजन लेंदी है पार्टी। पर मान साहब सवाल यह उठते हैं ना कि लीडरशिप से सवाल उठते हैं, डाउट लीडरशिप ते हुंदा है कि हजे तक कांग्रेस पार्टी एकजुट नहीं हो पाई, चाहे वह जाखड़ साहब की गल होवे। बयानबाजी तो देखो सुखजिंदर रंधावा जी ने भी की है, सुखजिंदर रंधावा जी ने कैप्टन अमरिंदर सिंह के खिलाफ भी की, फिर नवजोत सिंह सिद्धू के खिलाफ भी की बोले हो, तो आपस के बाकी लीडर्स ने भी एक दूजे के खिलाफ बोलिया, उन्होंने खिलाफ क्यों नहीं कार्रवाई हुई? अमनदीप जी कोई भी ऐसा परिवार नहीं हुंदा, कोई भी ऐसी पार्टी नहीं हुंदी जिदे विच थोड़ी बहुती तकरार ना होवे। ए पार्टी दी इंटरनल्स गल्लां हुंदियां, कई बार इहनूं बाहर नहीं लियाउणा चाहीदा, गल नूं अंदर बह के कोई गल हुंदी है, अंदर बह के जदों गल बाहर आंदी है फिर गल इह गलत है। कुछ हर पार्टी दे विच, हर लीडर्स दे विच, हर पार्टी दे ग्रुप्स हुंदे ने, हर पार्टी दी हल्की मोटी लीडर्स तकरार हुंदी है, इसलिए उपर आला कमान बैठी है, इसलिए कमेटीज बनाईआं जांदीआं ने, उही इह मैटर्स नूं शॉर्ट आउट करदे ने। तुसीं देखिआ वी डे बाय डे कारवाई हरेक ते हुंदी है, ਭਾਵੇਂ ਹੁਣ ਅਸੀਂ ਮੰਨਦੇ ਹਾਂ ਸਾਡੇ ਅਸੀਂ ਹੁਣੇ ਆਪਾਂ ਇਲੈਕਸ਼ਨ ਹੋ ਕੇ ਹਟੇ ਨੇ 5 ਸਟੇਟਸ ਦੇ ਵਿੱਚ, ਕਾਂਗਰਸ ਪਾਰਟੀ ਨੇ ਬਹੁਤ ਅੱਛਾ ਇਮਾਨਦਾਰੀ ਨਾਲ ਇਲੈਕਸ਼ਨ ਲੜਿਆ, ਠੀਕ ਹੈ ਜੀ। ਚਾਹੇ ਅਸੀਂ ਉਹ ਲੋਕਾਂ ਦੇ ਉਸ ਗੱਲ ਨੂੰ ਉਹਨਾਂ ਦੇ ਟੱਚ ਨਹੀਂ ਕਰ ਸਕੇ, ਉਹ ਵੋਟ ਨਹੀਂ ਲੈ ਸਕੇ, ਪਰ ਅਸੀਂ ਇਲੈਕਸ਼ਨ ਬਹੁਤ ਅੱਛਾ ਲੜਿਆ। ਉਸ ਚੀਜ਼ ਨੂੰ ਦੇਖਦੇ ਹੋਏ ਆਲਾ ਕਮਾਨ ਨੇ ਸਾਰੇ ਜਿਹੜੇ ਪ੍ਰੈਜੀਡੈਂਟ ਸੀ ਉਹ ਸਟੇਟ ਦੇ ਚੇਂਜ ਕੀਤੇ ਨੇ, ਤਾਂ ਕਿ ਲੋਕਾਂ ਨੂੰ, ਨਵੇਂ ਲੋਕਾਂ ਨੂੰ ਜੋੜਿਆ ਜਾ ਸਕੇ, ਉਹਨਾਂ ਦੇ ਵਿਚਾਰ ਸੁਣੇ ਜਾ ਸਕਣ।
टाइम टाइम ते एक्शन पार्टी लैंदी रहिंदी। पर देखो पंजाब दे विच वड्डे सवाल इसलिए उठ रहे हैं, जाखड़ साहब वाला मुद्दा अज वड्डा इसलिए है क्योंकि कांग्रेस पंजाब दे विच विरोधी धिर विच है, कांग्रेस विरोधी धिर दा रोल अदा करेगी तां ही पंजाब दे लोकां दे कम होणगे, तां ही सरकार कम कर पाएगी क्योंकि सरकार बहुमत दी बनी है, सरकार अपने फैसले लागू करूगी, सरकार दे एमएलए ने विरोध नहीं करना, जे ओ लोक हित दे विच नहीं होऊगा तां विरोधी धिर नूं बोलना पऊगा, ते जे विरोधी धिर ही आपस दे विच लड़ रहा है, जे विरोधी धिर एकजुट नहीं हो पा रहा ਤਾਂ ਉਹਦਾ ਨੁਕਸਾਨ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਹੋਊਗਾ। ਤੇ ਕਰਨੈਲ ਸਿੰਘ ਜੀ, ਤੁਸੀਂ ਸ਼੍ਰੋਮਣੀ ਅਕਾਲੀ ਦਲ ਤੋਂ ਪੰਜਾਬ ਦੀ ਵੱਡੀ ਪਾਰਟੀ ਤੇ ਪੰਜਾਬ ਦੀ ਇਕਲੌਤੀ ਲੋਕਲ ਪਾਰਟੀ ਹੈ, ਤੇ ਤੁਸੀਂ ਇਹਦੇ ਬਾਰੇ ਕੀ ਕਹੋਗੇ ਕਿ ਜੀ ਵਿਰੋਧੀ ਧਿਰ ਨੂੰ ਕਿੰਨਾ ਮਜ਼ਬੂਤ ਹੋਣਾ ਚਾਹੀਦਾ ਤੇ ਉਹ ਮਜ਼ਬੂਤ ਨਾ ਹੋਵੇ ਤਾਂ ਉਹਦਾ ਕੀ ਨੁਕਸਾਨ ਹੋ ਸਕਦਾ ਪੰਜਾਬ ਨੂੰ? ਦੇਖੋ ਸਰਦਾਰ ਅਮਨਦੀਪ ਸਿੰਘ ਜੀ, ਇਹ ਤਾਂ ਕਾਂਗਰਸ ਦਾ ਆਪਣਾ ਮਾਮਲਾ ਹੈ, ਇੰਟਰਨਲ ਮਾਮਲਾ ਹੈ। ਉਹਨਾਂ ਨੇ, ਉਹਨਾਂ ਨੂੰ ਲੱਗਾ ਕਿ ਜਾਖੜ ਸਾਹਿਬ ਕੋਈ ਡਿਸਿਪਲਿਨ ਭੰਗ ਕਰ ਰਹੇ ਨੇ, ਉਹਨਾਂ ਨੇ ਉਹਦੇ ਉੱਤੇ ਐਕਸ਼ਨ ਲੈ ਲਿਆ। ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤਾਂ ਕੋਈ ਵੱਖਰੀ ਗੱਲ ਕੋਈ ਕਹਿ ਨਹੀਂ ਸਕਦਾ, ਪਰ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਦੇਖੋ ਜਿਹੜੀ ਤੁਸੀਂ ਵਿਰੋਧੀ ਧਿਰ ਦੀ ਗੱਲ ਕੀਤੀ ਹੈ, ਕਾਂਗਰਸ ਦੀ ਉਸ ਵੇਲੇ ਦੀ ਲੀਡਰਸ਼ਿਪ 2017 ਵਾਲੀ, ਉਹਨੂੰ ਇੱਕ ਸਰਾਫ ਲੱਗਾ ਔਰ ਜਿਸ ਤਰੀਕੇ ਦੇ ਨਾਲ ਉਹ ਆਪਸ ਵਿੱਚ ਲੜੇ ਆ, ਝਗੜੇ ਆ, ਉਹ ਆਪ ਵੀ ਮੰਨਦੇ ਪਏ ਨੇ ਕਿ ਸਾਡੇ ਕੋਲ ਸ਼ਾਇਦ ਅਸੀਂ ਰਿਪੀਟ ਵੀ ਹੋ ਜਾਂਦੇ ਜੇ ਅਸੀਂ ਆਪਸ ਵਿੱਚ ਲੜਦੇ ਨਾ ਝਗੜਦੇ ਨਾ। ਸੋ ਮੈਂ ਕਹਿੰਦਾ ਕਿ ਇਹਦੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਬਹੁਤਾ ਜ਼ਿਆਦਾ ਕੋਈ ਵੱਖਰੀ ਅਸੀਂ ਰਾਇ ਨਹੀਂ ਦੇਣਾ ਚਾਹੁੰਦੇ, ਇਹ ਉਹਨਾਂ ਦਾ ਆਪਣਾ ਮਾਮਲਾ ਔਰ ਹਰ ਪਾਰਟੀ ਦਾ, ਜੇ ਸਾਡੀ ਪਾਰਟੀ ਦੇ ਵਿੱਚ ਕੋਈ ਬੰਦਾ ਕਰੇਗਾ ਤੇ ਉਹਦੇ ਤੇ ਸ਼੍ਰੋਮਣੀ ਅਕਾਲੀ ਦਲ ਐਕਸ਼ਨ ਲਵੇਗਾ। ਜੇ ਹੁਣ ਇਹਨਾਂ ਨੂੰ ਲੱਗਾ, ਇਹਨਾਂ ਦੀ ਹਾਈਕਮਾਂਡ ਨੂੰ, ਕਿ ਆਪਣੇ ਜਾਖੜ ਸਾਹਿਬ ਨੇ ਕੁਝ ਕੀਤਾ ਇਸ ਤਰ੍ਹਾਂ ਦਾ, ਉਹਨਾਂ ਨੇ ਉਹਦੇ ਤੇ ਐਕਸ਼ਨ ਲੈ ਲਿਆ। ਓਕੇ, ਤੇ ਜਾਖੜ ਸਾਹਿਬ ਨੇ ਇੱਕ ਬਿਆਨ ਦਿੱਤਾ ਸੀਗਾ ਪਹਿਲਾਂ ਚੋਣਾਂ ਤੋਂ ਤੁਰੰਤ ਬਾਅਦ, ਉਹਨਾਂ ਨੇ ਦੱਸਿਆ ਸੀਗਾ ਕਿ ਜੀ ਪਹਿਲਾਂ ਇੰਟਰਨਲੀ ਕਾਂਗਰਸ ਦੇ ਵਿੱਚ ਵੋਟਾਂ ਪਵਾ ਕੇ ਦੇਖਿਆ ਗਿਆ, MLAs ਤੋਂ ਵੋਟਾਂ ਲਈਆਂ ਕਿ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਅਗਲੇ CM ਕੌਣ ਹੋਣ, ਤਾਂ ਉਹਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਕਿ ਸੁਨੀਲ ਜਾਖੜ ਦਾ ਨਾਮ ਸਭ ਤੋਂ ਉੱਪਰ ਸੀ, ਫਿਰ ਵੀ ਉਹਨਾਂ ਨੂੰ CM ਚਿਹਰਾ ਨਹੀਂ ਬਣਾਇਆ ਗਿਆ ਕਿਉਂਕਿ ਉਹ ਹਿੰਦੂ ਸੀ, ਤੇ ਉਹਨਾਂ ਨੇ ਧਰਮ ਦੀ ਰਾਜਨੀਤੀ ਕਰਨ ਦਾ ਆਰੋਪ ਲਾਇਆ ਆਪਦੀ ਹੀ ਪਾਰਟੀ ਤੇ। ਤੇ ਸੁਰਿੰਦਰ ਕੰਵਲ ਜੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਜੀ ਅਮਨਦੀਪ ਜੀ, ਥੈਂਕ ਯੂ। ਪੂਜਾ ਵਰਮਾ ਜੀ, ਵੀ ਆਰ ਬੋਥ ਕਲੈਕਟਿਵਲੀ, ਆਪਾਂ ਇੱਕ ਬੜੇ ਅੱਛੇ ਮੁੱਦੇ ਦੇ ਉੱਤੇ ਡਿਸਕਸ਼ਨ ਕਰਦੇ ਪਏ ਹਾਂ ਜਿਹੜਾ ਡਿਸਿਪਲਿਨ ਦੇ ਨਾਲ ਜੁੜਿਆ ਹੋਇਆ ਜੀ। ਮੈਂ ਕੱਲ ਐਕਚੁਅਲੀ ਉੱਥੋਂ ਸ਼ੁਰੂ ਕਰਨ ਲੱਗੀ ਹਾਂ ਜਦੋਂ ਜਿਹੜਾ ਅਸਲ 'ਚ ਇਹਨਾਂ ਦੇ ਪ੍ਰਤੀ ਐਕਸ਼ਨ ਲਿਆ ਜਾ ਰਿਹਾ ਵਾ ਸੁਨੀਲ ਜਾਖੜ ਜੀ ਹੋਰਾਂ ਦੇ ਪ੍ਰਤੀ। ਇੱਕ ਤਾਂ ਉਹਨਾਂ ਦਾ ਆਪਣਾ ਇੰਟਰਨਲ ਮਾਮਲਾ ਵਾ ਨਾ ਕਿਸੇ ਵੀ ਪਾਰਟੀ ਦਾ, ਲੇਕਿਨ ਜਦੋਂ ਅਸੀਂ ਕਹਿੰਦੇ ਹਾਂ ਕਿ ਐਡੇ ਵੱਡੇ ਮਾਮਲਾਤ ਹੋ ਜਾਂਦੇ ਨੇ ਫਿਰ ਉਹ ਮੋਸਟਲੀ ਪਾਰਟੀਆਂ ਦੇ ਪਰਸਨਲ ਨਹੀਂ ਰਹਿ ਜਾਂਦੇ ਜੀ, ਫਿਰ ਉਹ ਕਿਸੇ ਕਮਿਊਨਿਟੀ ਦੇ ਨਾਲ ਜੁੜ ਕੇ ਜਾਂ ਕਿਸੇ ਮਤਲਬ ਕਿਸੇ ਖਾਸ ਗੱਲ ਦੇ ਨਾਲ ਜਦੋਂ ਏਡਾ ਵੱਡਾ ਐਕਸ਼ਨ ਹੁੰਦਾ ਵਾ। ਜਦੋਂ ਬਲਰਾਮ ਜਾਖੜ ਜੀ 1923 'ਚ ਜਿਸ ਤਰ੍ਹਾਂ ਉਹਨਾਂ ਦਾ ਬਰਥ ਹੁੰਦਾ ਵਾ, ਉਹ ਇੱਕ ਬੜੇ ਵੱਡੇ ਲੀਡਰ ਬਣਦੇ ਨੇ, ਉਹ ਗਵਰਨਰ ਬਣਦੇ ਨੇ, MP ਦੇ ਗੁਜਰਾਤ ਦੇ ਗਵਰਨਰ ਬਣਦੇ ਨੇ, ਫਿਰ ਮਨਿਸਟਰ ਆਫ ਐਗਰੀਕਲਚਰ ਵੀ ਬਣਦੇ ਨੇ, ਉਹ ਸਪੀਕਰ ਆਫ ਲੋਕ ਸਭਾ ਜਿਹੜੇ ਕਿ ਸੁਨੀਲ ਜਾਖੜ ਸਾਹਿਬ ਦੇ ਪਿਤਾ ਨੇ ਜੀ। ਔਰ ਜਿਹੜਾ ਹੁਣ ਸੁਨੀਲ ਜਾਖੜ ਸਾਹਿਬ ਦਾ ਬਿਆਨ ਆਉਂਦਾ ਵਾ, ਲੇਕਿਨ ਇੱਕ ਪੋਲੀਟੀਕਲ ਸੈਗਮੈਂਟ ਜਿਹੜਾ ਕਿ 1923 ਤੋਂ ਲੈ ਕੇ 1947 ਦੇ ਵਿੱਚ ਭਾਰਤ ਆਜ਼ਾਦ ਹੁੰਦਾ ਵਾ, 1923 ਤੋਂ ਲੈ ਕੇ ਉਹ ਸ਼ਖਸ ਦੀ ਜਿਹੜੀ ਇੱਕ ਪਾਲਣ ਪੋਸ਼ਣ ਜਿਹੜਾ ਸੀਗਾ ਉਸ ਪਰਿਵਾਰ ਦੇ ਵਿੱਚੋਂ ਹੋਇਆ ਵਾ ਜਿਹਦੇ ਵਿੱਚੋਂ ਅਸੀਂ ਕਹਿੰਦੇ ਹਾਂ ਕਿ ਫਰੀਡਮ ਫਾਈਟਰ ਤੇ ਬਹੁਤ ਸਾਰੇ ਲੋਕ ਨਿਕਲ ਕੇ ਆਏ ਨੇ। ਲੇਕਿਨ ਇਸ ਸਮੇਂ ਕਾਂਗਰਸ ਪਾਰਟੀ, ਇੱਕ ਕਾਂਗਰਸ ਪਾਰਟੀ ਦੇ ਵਿੱਚ ਏਡੇ ਮੱਝੇ ਹੋਏ ਇੱਕ ਏਡੇ ਵੱਡੇ ਲੀਡਰ ਜਿਹੜੇ ਨੇ ਉਹ ਇਸ ਤਰ੍ਹਾਂ ਦਾ ਬਿਆਨ ਦਿੰਦੇ ਨੇ ਕਿ ਇਹਨਾਂ ਲੋਕਾਂ ਨੂੰ ਜਿਹੜਾ ਵਾ ਉਹ ਪੈਰ ਦੀ ਜੁੱਤੀ ਜਾਂ ਉਹਨਾਂ ਨੂੰ ਸਿਰ ਤੇ ਨਹੀਂ ਬਿਠਾਉਣਾ ਚਾਹੀਦਾ। ਮੈਨੂੰ ਲੱਗਾ ਕਿ ਇਟਸ ਅ ਵੈਰੀ ਵੀਕ ਥੋਟ, ਜਿਨ੍ਹਾਂ ਦੇ ਘਰ ਦੇ ਵਿੱਚ ਇੰਨਾ ਲੰਬਾ ਸਮਾਂ ਰਾਜਨੀਤੀ ਦਾ ਏਡਾ ਵੱਡਾ ਪਰਪੱਕ ਹਸਤਾਖਰ ਹੋਵੇ ਔਰ ਹੁਣ ਆ ਕੇ ਉਹ ਇਸ ਸਮੇਂ ਉਸ ਹਸਤਾਖਰ ਦੇ ਉੱਤੇ ਬਿਲਕੁਲ ਮਲੀਆ ਮੇਟ ਕਰਦੇ ਨੇ ਉਹਨੂੰ। ਪਰ ਦੂਜੇ ਪਾਸੇ ਜਦੋਂ ਕਾਂਗਰਸ ਦੀ ਗੱਲ ਆਉਂਦੀ ਆ, 12 ਨਵੰਬਰ 1969 ਦੀ ਗੱਲ ਆ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਆਪਣੇ ਮੈਮ ਜਿਹੜੇ ਇੰਦਰਾ ਗਾਂਧੀ ਜੀ ਸੀਗੇ, ਉਸ ਸਮੇਂ ਵੀ ਜਦੋਂ ਉਹਨਾਂ ਕੋਲੋਂ ਇੱਕ ਗਲਤੀ ਹੁੰਦੀ ਆ
ਉਹ ਪਾਰਟੀ ਦਾ ਡਿਸਪਲਿਨ ਭੰਗ ਕਰਦੇ ਨੇ ਤੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਜਾਂਦਾ ਵਾ ਜੀ ਕਾਂਗਰਸ ਦਾ ਇਹ ਇਤਿਹਾਸ ਆ ਤਾਂ ਜੇਕਰ ਪ੍ਰਾਈਮ ਮਿਨਿਸਟਰ ਦੇ ਉੱਤੇ ਡਿਸਪਲਿਨ ਨੂੰ ਲੈ ਕੇ ਕਾਰਵਾਈ ਹੋ ਸਕਦੀ ਹੈ ਦੇਖੋ ਜੇਕਰ ਅਸੀਂ ਗੱਲ ਕਰਦੇ ਹਾਂ ਕਿਸੇ ਪੋਲੀਟੀਕਲ ਪਾਰਟੀ ਦੀ ਉਸ ਪੋਲੀਟੀਕਲ ਪਾਰਟੀ ਦੀ ਜਿਹਨੇ 70 ਸਾਲ ਇੱਕ ਲੀਡਿੰਗ ਰੋਲ ਅਦਾ ਕਰਕੇ ਭਾਰਤ ਦੇ ਸਾਰੀ ਅਸਮਤ ਨੂੰ ਸੰਭਾਲਿਆ ਉਸ ਤੋਂ ਬਾਅਦ ਹੁਣ ਲੀਡਰ ਆਫ ਆਪੋਜੀਸ਼ਨ ਦਾ ਰੋਲ ਅਦਾ ਕਰ ਰਹੇ ਨੇ ਤੇ ਇਸ ਸਮੇਂ ਇਹੋ ਜਿਹੀਆਂ ਹਰਕਤਾਂ ਕਰਨੀਆਂ ਇਹੋ ਜਿਹੀਆਂ ਗੱਲਾਂ ਕਰਨੀਆਂ ਉਹ ਵੱਡੇ ਕੱਦਾਂ ਨੂੰ ਛੋਟੀਆਂ ਕਰਦੀਆਂ ਪਈਆਂ ਨੇ ਤੋ ਇਹਦਾ ਖਮਿਆਜ਼ਾ ਜਿਹੜਾ ਵਾ ਉਹ ਜੇਕਰ ਅਸੀਂ ਇਹ ਕਹੀਏ ਕਿ ਉਹਨਾਂ ਦੇ ਲਈ ਕੋਈ ਹਿੰਦੂ ਚਿਹਰਾ ਹੋਣ ਕਰਕੇ ਉਹਨਾਂ ਨੂੰ ਭੁਗਤਣਾ ਪੈ ਰਿਹਾ ਵਾ ਜਾਂ ਕੁਛ ਹੋਰ ਹੋ ਕੇ ਭੁਗਤਣਾ ਪੈ ਰਿਹਾ ਵਾ ਲੇਕਿਨ ਜੇ ਆਪਾਂ ਡੈਮੋਕ੍ਰੇਸੀ ਦੇ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਫਿਰ ਪਾਰਟੀ ਜਿਹੜੀ ਆ ਉਹ ਕਿਸੇ ਨਿੱਜ ਦੇ ਨਾਲ ਜੁੜੀ ਨਹੀਂ ਹੁੰਦੀ ਪਾਰਟੀ ਇੱਕ ਡੈਮੋਕ੍ਰੇਸੀ ਦੇ ਵੱਡਾ ਇਤਿਹਾਸ ਲੈ ਕੇ ਬੈਠੀ ਹੋਈ ਆ ਔਰ ਜੇਕਰ ਉਹ ਵੱਡਾ ਇਤਿਹਾਸ ਲੈ ਕੇ ਬੈਠੀ ਹੋਈ ਆ ਤਾਂ ਜੇਕਰ ਕੋਈ ਜਾਤੀਵਾਦ ਦੇ ਉੱਤੇ ਇਸ ਤਰ੍ਹਾਂ ਦੀ ਕਾਨੂੰਨੀ ਟਿੱਪਣੀ ਕਰੂਗਾ ਤੇ ਡੈਫੀਨੇਟਲੀ ਆ ਪਾਰਟੀ ਉਹਦੇ ਪ੍ਰਤੀ ਸਟ੍ਰਿਕਟ ਐਕਸ਼ਨ ਲਊਗੀ ਚਾਹੇ ਉਹ ਕਾਂਗਰਸ ਹੋਵੇ ਚਾਹੇ ਉਹ ਬੀਜੇਪੀ ਹੋਵੇ ਚਾਹੇ ਉਹ ਕੋਈ ਵੀ ਪਾਰਟੀ ਹੋਵੇ ਕਿਉਂਕਿ ਸਾਰੀਆਂ ਪਾਰਟੀਆਂ ਦਾ ਨਿੱਜੀ ਹਿੱਤ ਕਿਤੇ ਨਹੀਂ ਆ ਸਾਰੀਆਂ ਪਾਰਟੀਆਂ ਡੈਮੋਕ੍ਰੇਸੀ ਦਾ ਇੱਕ ਹਿੱਸਾ ਨੇ ਬਿਲਕੁਲ ਠੀਕ ਤੁਹਾਡੇ ਐਕਸ਼ਨ ਹੋਣਾ ਮੈਨੂੰ ਲੱਗਦਾ ਪਾਰਟੀ ਦੀ ਇੱਕ ਬਣ ਗਈ ਹੋਈ ਸੀ ਜ਼ਰੂਰਤ ਦੂਸਰੀ ਗੱਲ ਕਿ ਪਿਛਲੇ ਸਮੇਂ ਦੇ ਦੌਰਾਨ ਬਹੁਤ ਸਾਰੇ ਲੀਡਰਸ ਨੇ ਅਨੁਸ਼ਾਸਨ ਭੰਗ ਕੀਤਾ ਖਾਸ ਕਰਕੇ ਕਾਂਗਰਸ ਦੇ ਲੀਡਰਸ ਨੇ ਬਹੁਤ ਜ਼ਿਆਦਾ ਭੰਗ ਕੀਤਾ ਜੀ ਔਰ ਸਭ ਤੋਂ ਜ਼ਿਆਦਾ ਤਾਂ ਸਿੱਧੂ ਹੋਰਾਂ ਨੇ ਤਾਂ ਮਤਲਬ ਪਰਖੱਚੇ ਹੀ ਉਡਾ ਦਿੱਤੇ ਨਾ ਡਿਸਿਪਲਿਨ ਦੇ ਜਿਹਦੀ ਵਜ੍ਹਾ ਕਰਕੇ ਬੈਕ ਫੁੱਟ ਦੇ ਉੱਤੇ ਇੱਕ ਵੱਡੀ ਪਾਰਟੀ ਆਪੋਜੀਸ਼ਨ ਚੋਂ ਵੀ ਨਕਾਰੀ ਗਈ ਆ 17 ਸੀਟਾਂ ਕੋਈ ਸੀਟਾਂ ਥੋੜੀਆਂ ਨੇ ਜੀ ਪ੍ਰਦੀਪ ਮਾਨ ਜੀ ਤਾਂ ਇਹਨਾਂ ਦਾ ਹੀ ਕਾਰਨ ਹੈ ਦੇਖੋ ਮੈਂ ਡਾਕਟਰ ਸੁਰਿੰਦਰ ਕੌਰ ਜੀ ਨੂੰ ਇਹੀ ਕਹਿਣਾ ਚਾਹੁੰਦਾ ਸੀਗਾ ਕਿ ਅਸੀਂ ਫਿਰ ਵੀ ਦੇਸ਼ ਵਿੱਚ ਵੀ ਭਾਵੇਂ ਪੰਜਾਬ ਵਿੱਚ ਵੀ ਸਭ ਤੋਂ ਵੱਡੀ ਆਪੋਜੀਸ਼ਨ ਦੀ ਪਾਰਟੀ ਆ ਆਪਾਂ ਨੂੰ ਤਾਂ ਪੰਜਾਬ ਦੇ ਵੀ ਸਭ ਨੂੰ ਪਤਾ ਹੈ ਕਿ ਬੀਜੇਪੀ ਨੂੰ ਤਾਂ ਇੱਕ ਸੀਟ ਮਿਲੀ ਹੈ ਹਰੇਕ ਪਾਰਟੀ ਦੇ ਅਮਨਦੀਪ ਜੀ ਮੈਂ ਆਪਣੀ ਭੈਣ ਨੂੰ ਦੱਸਣਾ ਚਾਹਾਂਗਾ ਇੰਟਰਨਲ ਮੈਟਰਸ ਹੁੰਦੇ ਨੇ ਸ਼ਾਇਦ ਇਹਨਾਂ ਨੂੰ ਇਹ ਵੀ ਗੱਲ ਯਾਦ ਹੋਏਗੀ ਕਿ ਜਦੋਂ ਸੀਐਮ 2014 ਦੇ ਵਿੱਚ ਫੇਸ ਅਨਾਊਂਸ ਹੋਣਾ ਸੀ ਤਾਂ ਉਸ ਟਾਈਮ ਜਦੋਂ ਸੀਗਾ ਸਵਰਗੀ ਸੁਸ਼ਮਾ ਸਵਰਾਜ ਜੀ ਸੀਗੇ ਠੀਕ ਹੈ ਜੀ ਉਹ ਉਹਨਾਂ ਨੇ ਅਡਾਨੀ ਜੀ ਨੂੰ ਵੋਟ ਪਾਈ ਸੀ ਤੋ ਜਦੋਂ ਮੋਦੀ ਜੀ ਦੀ ਗੱਲ ਆਈ ਸੀ ਤਾਂ ਮੋਦੀ ਜੀ ਦਾ ਆਪਣਾ ਗਰੁੱਪ ਸੀ ਤਾਂ ਮੋਦੀ ਜੀ ਨੂੰ ਜਦੋਂ ਚਿਹਰਾ ਇਹਨਾਂ ਨੇ ਬੀਜੇਪੀ ਨੇ ਵੀ ਅਨਾਊਂਸ ਕਰਨਾ ਸੀ ਤਾਂ ਮੋਦੀ ਜੀ ਨੂੰ ਇਹਨਾਂ ਦਾ ਇੱਕ ਆਪਣਾ ਗਰੁੱਪ ਸੀ ਉਹਨਾਂ ਨੇ ਅਡਾਨੀ ਦੀ ਆਪਣੀ ਟੀਮ ਸੀ ਤਾਂ ਉਹਨਾਂ ਦਾ ਇੰਟਰਨਲ ਮੈਟਰ ਸੀ ਉਹਨਾਂ ਨੇ ਠੀਕ ਹੈ ਸਤਿਕਾਰਯੋਗ ਨਰਿੰਦਰ ਮੋਦੀ ਜੀ ਨੂੰ ਮੈਂ ਪ੍ਰਦੀਪ ਮਾਨ ਜੀ ਇੱਥੇ ਇੱਕ ਗੱਲ ਕਹੀ ਆ ਮੈਂ ਇੱਥੇ ਇੱਕ ਗੱਲ ਕਹੀ ਜਦੋਂ ਡਿਸਪਲਿਨ ਦਾ ਮਾਮਲਾ ਆਉਂਦਾ ਜਦੋਂ ਪਾਰਟੀਆਂ ਦੀ ਹੋਂਦ ਦਾ ਮਾਮਲਾ ਆਉਂਦਾ ਤੇ ਫਿਰ ਡੈਮੋਕ੍ਰੇਸੀ ਦੇ ਵਿੱਚ ਇਹ ਪਾਰਟੀਆਂ ਹੀ ਵਰਕ ਕਰਦੀਆਂ ਨੇ ਨਾ ਕਿਸੇ ਅਮਰੀਕਾ ਜਾਂ ਕੈਨੇਡਾ ਜਾਂ ਪਾਕਿਸਤਾਨ ਤੋਂ ਆ ਕੇ ਲੋਕਾਂ ਨੇ ਥੋੜੀ ਇੱਥੇ ਵਰਕ ਕਰਨਾ ਮੈਂ ਕਿਸੇ ਵੀ ਪਾਰਟੀ ਦੀ ਗੱਲ ਸਾਰੀਆਂ ਪਾਰਟੀਆਂ ਨੇ ਵਿੱਚ ਰੱਖ ਰਹੀ ਡਿਸਪਲਿਨ ਨੂੰ ਲੈ ਕੇ ਮੈਂ ਉਹੀ ਗੱਲ ਕਰ ਰਿਹਾ ਸੀ ਮੈਂ ਆਪਣੀ ਪਾਰਟੀ ਤੋਂ ਵੀ ਆਲਾ ਕਮਾਨ ਤੋਂ ਵੀ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਜੋ ਮੈਂ ਇਸ ਹੱਕ ਚ ਨਹੀਂ ਹੈ ਕਿ ਜਾਖੜ ਸਾਹਿਬ ਨੇ ਜਿਹੜੇ ਸ਼ਬਦ ਕਹੇ ਸੀ ਠੀਕ ਹੈ ਕਿ ਪੈਰਾਂ ਜੁੱਤੀ ਸਿਰ ਤੇ ਰੱਖ ਦੋ ਪਾਰਟੀਕੁਲਰ ਸਮੁਦਾਇ ਲਈ ਕਿਸੇ ਵੀ ਪਾਰਟੀ ਦੇ ਨੁਮਾਇੰਦੇ ਨੂੰ ਆਮ ਹਾਲਾਂਕਿ ਇੱਕ ਆਮ ਨਾਗਰਿਕ ਨੂੰ ਵੀ ਨਹੀਂ ਐਸੀ ਭਾਵਨਾ ਰੱਖਣੀ ਚਾਹੀਦੀ ਕਿਸੇ ਨੂੰ ਕਹਿਣਾ ਚਾਹੀਦਾ ਉਹ ਗੱਲ ਨੇ ਕਿਤਨਾ ਕਿਤੇ ਠੇਸ ਪਹੁੰਚਾਈ ਹੈ ਠੀਕ ਹੈ ਇੱਕ ਇੱਕ ਹੁੰਦਾ ਮੈਂ ਮੰਨਦਾ ਅਮਨਦੀਪ ਜੀ ਮੇਰੀ ਗੱਲ ਤੇ ਥੋੜਾ ਗੌਰ ਕਰਨਾ ਪਲੀਜ਼ ਸਾਰੇ ਪ੍ਰੋਕਤਾ ਇੱਕ ਆਪਾਂ ਕਿਸੇ ਦਾ ਇੱਕ ਪਰਸਨਲ ਕਿਸੇ ਦਾ ਅਟੈਕ ਕਰਦੇ ਹਾਂ ਇੱਕ ਮੈਂ ਕਿਸੇ ਪਰਸਨਲ ਅਟੈਕ ਕਰ ਦੂੰਗਾ ਉਹ ਤੋਂ ਮੈਂ ਸੌਰੀ ਫੀਲ ਕਰ ਲੂੰਗਾ ਠੀਕ ਹੈ ਉਹ ਚੰਨੀ ਸਾਹਿਬ ਜੀ ਨੇ ਵੀ ਔਨ ਏਅਰ ਆ ਕੇ ਇਹੀ ਕਿਹਾ ਸੀ ਕਿ ਮੈਂ ਮੇਰੇ ਤੇ ਪਰਸਨਲ ਅਟੈਕ ਕਰਦੇ ਮੈਂ ਰਿਸਪੋਂਸੀਬਲ ਆ ਮੈਂ ਮਾਫ਼ ਵੀ ਕਰ ਦਿੰਦਾ ਪਰ ਇੱਕ ਪਾਰਟੀਕੁਲਰ ਜਦੋਂ ਪਾਰਟੀਕੁਲਰ ਸਮੁਦਾਇ ਦੀ ਗੱਲ ਹੋਊਗੀ ਪੂਰੇ ਪੰਜਾਬ ਦੇ ਵਿੱਚ ਸਭ ਨੂੰ ਪਤਾ ਆ ਕਿ ਆਪਣੇ 40% ਤੋਂ ਲੈ ਕੇ 45% ਤੱਕ ਆਪਣੇ SEBC ਲੋਕ ਆਉਂਦੇ ਨੇ ਪੰਜਾਬ ਦੇ ਤਾਂ ਉਹ ਕਿਤੇ ਨਾ ਕਿਤੇ ਕਿਸੇ ਸੈਂਟੀਮੈਂਟਸ ਨੂੰ ਕੋਈ ਗੱਲ ਹਰਟ ਕਰਦੀ ਆ ਤੇ ਉਸ ਤੇ ਵੀ ਵਿਚਾਰ ਕੀਤਾ ਜਾਣਾ ਚਾਹੀਦਾ ਆ ਠੀਕ ਹੈ ਨਾ ਓਵਰਆਲ ਆਪਾਂ ਦੇਖੀਏ ਕਿ ਇਹ ਕੋਈ ਬਹੁਤਾ ਅੱਛੀ ਗੱਲ ਨਹੀਂ ਹੈ ਕਿ ਜਾਖੜ ਸਾਹਿਬ ਨੇ ਬਿਆਨ ਦਿੱਤਾ ਸੀਗਾ ਉਹ ਗੱਲ ਆਇਆ ਉਹਨਾਂ ਨੇ ਬਾਅਦ ਚ ਇੱਕ ਕਲੈਰੀਫਿਕੇਸ਼ਨ ਵੀ ਦਿੱਤੀ ਆ ਇਸ ਗੱਲ ਦੀ ਮੈਨੂੰ ਖੁਸ਼ੀ ਵੀ ਆ ਤੇ ਮੈਂ ਜਾਖੜ ਸਾਹਿਬ ਦੀ ਇਸ ਗੱਲ ਦਾ ਸਤਿਕਾਰਯੋਗ ਜਾਖੜ ਸਾਹਿਬ ਦੀ ਇਸ ਗੱਲ ਦਾ ਉਹਨਾਂ ਦੀ ਪ੍ਰਸ਼ੰਸਾ ਵੀ ਕਰਦਾ ਕਿ ਉਹਨਾਂ ਨੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਾ ਕੇ ਰਵਿਦਾਸ ਮੰਦਿਰ ਜਾ ਕੇ ਮਾਫੀ ਵੀ ਮੰਗ ਲਈ ਹੈ ਇਸ ਚੀਜ਼ ਦੀ ਦੇਖੋ ਮਾਫੀ ਮੰਗ ਲੈਣਾ ਮਾਫ਼ ਕਰਨ ਵਾਲਾ ਵੱਡਾ ਹੁੰਦਾ ਆਪਣੇ ਗ੍ਰੰਥਾਂ ਵਿੱਚ ਵੀ ਲਿਖਿਆ ਹੋਇਆ ਆਪਾਂ ਨੂੰ ਗੁਰੂ ਮਹਾਰਾਜ ਸਾਹਿਬ ਨੇ ਵੀ ਆਪਣੇ ਇਹੀ ਆਦੇਸ਼ ਦਿੱਤਾ ਹੈ ਕਿ ਜਦੋਂ ਆਪਣੇ ਤੋਂ ਗਲਤੀ ਹੋ ਜਾਏ ਇਨਸਾਨ ਗਲਤੀਆਂ ਦਾ ਪੁਤਲਾ ਠੀਕ ਹੈ ਜੀ ਉਸ ਤੋਂ ਗਲਤੀ ਹੋ ਜਾਂਦੀ ਹੈ ਇਨਸਾਨ ਤੋਂ ਵਾਰ ਵਾਰ ਗਲਤੀਆਂ ਹੁੰਦੀਆਂ ਨੇ ਠੀਕ ਹੈ ਜੀ ਕਰਨੈਲ ਸਿੰਘ ਜੀ ਬੈਠੇ ਨੇ ਮੇਰੇ ਸਤਿਕਾਰਯੋਗ ਨੇ ਪਾਰਟੀ ਦੇ ਵਿੱਚ ਬਹੁਤ ਵਾਰ ਗਲਤੀਆਂ ਆਪਣੇ ਤੋਂ ਵੀ ਹੋ ਜਾਂਦੀਆਂ ਨੇ ਚਾਹੇ ਕਈ ਵਾਰ ਮਜੀਠੀਆ ਸਾਹਿਬ ਤੋਂ ਵੀ ਹੋਈ ਹੈ ਆਪਾਂ ਉੱਥੇ ਜਾ ਕੇ ਆਪਣਾ ਗੁਰੂ ਮਹਾਰਾਜ ਦੀ ਹਜ਼ੂਰੀ ਸੀ ਪੰਜੋ ਤੱਕ ਜਾ ਕੇ ਮਾਫ਼ੀ ਵੀ ਮੰਗ ਲੈਂਦੇ ਹਾਂ ਬਹੁਤ ਜਣਿਆਂ ਤੋਂ ਗਲਤੀਆਂ ਹੋਈਆਂ ਨੇ ਆਪਾਂ ਉਹਨਾਂ ਨੂੰ ਮਾਫ਼ ਵੀ ਕਰਦੇ ਹਾਂ
ਕੋਈ ਆਲਾ ਕਮਾਨ ਦਾ ਡਿਸੀਜਨ ਹੈ ਹੁਣ ਉਹ ਪਾਰਟੀ ਲੈਵਲ ਤੇ ਕਿਵੇਂ ਲੈਂਦੀ ਹੈ ਤਾਂ ਜੇ ਉਹਨਾਂ ਦੇ ਹੱਥ ਚ ਹੈ ਸਾਰਾ ਫੈਸਲਾ ਪਰ ਮੈਂ ਇਸ ਹੱਕ ਚ ਨਹੀਂ ਆ ਵੀ ਆਪਾਂ ਕਿਸੇ ਦੇ ਸੈਂਟੀਮੈਂਟ ਨੂੰ ਇੱਕ ਗੱਲ ਪ੍ਰਦੀਪ ਜੀ ਹੋਰ ਹੈ ਇਹੀ ਗੱਲ ਪ੍ਰਦੀਪ ਜੀ ਹੋਰ ਹੈ ਇੱਥੇ ਦੇਖੋ ਜਦੋਂ ਸਾਨੂੰ ਪਤਾ ਲੱਗਦਾ ਹੈ ਕਿ ਇੱਕ ਮੰਝਿਆ ਹੋਇਆ ਸਿਆਸਤਦਾਨ ਜਿਹੜਾ ਪਾਰਟੀ ਦੀ ਆਈਡੀਓਲੋਜੀ ਦੇ ਉੱਤੇ ਉਹਨਾਂ ਦਾ ਪਰਿਵਾਰ ਜਿਹੜਾ ਵਾ ਉਹ 1923 ਤੋਂ ਲੈ ਕੇ ਚੱਲ ਰਹੇ ਨੇ ਹੁਣ ਤੁਸੀਂ ਇਹ ਦੇਖੋ ਕਿ ਜੇਕਰ ਇੱਕ ਮੰਝਿਆ ਹੋਇਆ ਸਿਆਸਤਦਾਨ ਜਿਨ੍ਹਾਂ ਦੇ ਰਗ ਰਗ ਦੇ ਵਿੱਚ ਕਾਂਗਰਸ ਹੈ ਤਾਂ ਇਹਨਾਂ ਦੇ ਇਸ ਬਿਆਨ ਦੇ ਨਾਲ ਬੇਸਿਕਲੀ ਕਾਂਗਰਸ ਦੀ ਆਈਡੀਓਲੋਜੀ ਵੀ ਸਮਝ ਆਉਂਦੀ ਹੈ ਕਿ ਕੀ ਹੋ ਰਿਹਾ ਸੀਗਾ ਹਨਾ ਹੁਣ ਤੱਕ ਜਿਹੜਾ ਸਿਲਸਿਲਾ ਸੀਗਾ ਉਹ ਇਹਨਾਂ ਕਮਿਊਨਿਟੀ ਦੇ ਨਾਲ ਕਿਸ ਤਰ੍ਹਾਂ ਚੱਲਦਾ ਪਿਆ ਸੀਗਾ ਆਪਾਂ ਇਹ ਨਹੀਂ ਕਹਿ ਸਕਦੇ ਬਿਲਕੁਲ ਤੁਹਾਡੀ ਗੱਲ ਨਾਲ ਬਿਲਕੁਲ ਬਿਲਕੁਲ ਡਾਕਟਰ ਸਾਹਿਬ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਰਦੀ ਪਈ ਆ ਲੇਕਿਨ ਉਹਦੇ ਪਿੱਛੇ ਪਾਰਟੀ ਦੀ ਆਈਡੀਓਲੋਜੀ ਕੀ ਸੀਗੀ ਉਹ 70 ਸਾਲ ਤੱਕ ਇਹੀ ਆਈਡੀਓਲੋਜੀ ਮਨਾਂ ਦੇ ਵਿੱਚ ਲੈ ਕੇ ਉਹ ਲੋਕਾਂ ਤੱਕ ਜਾਂਦੇ ਰਹੇ ਤਾਂ ਹੀ ਕਾਰਨ ਸੀਗਾ ਕਿ ਅਸੀਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ जवाब देना जवाब हां तुसी हुण देखो कि जदों जाखड साहब दी जदों आपां देखदे हां ते 12 तों लैके 17 तक इन्हां ने अबोहर तों इलैक्शन इलैक्टेड परसन रहे आ ਹਨਾ 17 ਤੋਂ 21 ਤੱਕ ਤੁਸੀਂ ਦੇਖੋ ਕਿ ਪਾਰਟੀ ਕਾਂਗਰਸ ਦੇ ਪ੍ਰੈਜ਼ੀਡੈਂਟ ਰਹੇ ਆ 2 ਤੋਂ ਲੈ ਕੇ 17 ਤੱਕ ਹਨਾ ਇਹਨਾਂ ਦੇਖੋ ਇੱਕ ਲੰਬਾ ਲਾਈਫ ਸਪੈਨ ਆ ਉਸ ਤੋਂ ਪਿੱਛੇ ਫਾਦਰ ਦਾ ਲਾਈਫ ਸਪੈਨ ਦੇਖੀਏ ਤੇ ਇੱਕ ਇੱਕ ਕਣ ਜਿਹੜਾ ਵਾ ਇਹਨਾਂ ਦਾ ਰਾਜਨੀਤੀ ਦੇ ਧੁਰੇ ਦੇ ਦੁਆਲੇ ਘੁੰਮਿਆ ਤੇ ਉਹ ਕਿਹੜੀ ਰਾਜਨੀਤੀ ਦੇ ਕਿਹੜੀ ਵਿਚਾਰਧਾਰਾ ਦੇ ਧੁਰੇ ਦੁਆਲੇ ਘੁੰਮਿਆ ਕਾਂਗਰਸ ਦੀ ਵਿਚਾਰਧਾਰਾ ਦੇ ਧੁਰੇ ਦੁਆਲੇ ਘੁੰਮਿਆ ਲੇਕਿਨ ਤੁਸੀਂ ਇਹ ਦੇਖੋ ਕਿ ਅੱਜ ਦਾ ਇਹਨਾਂ ਦਾ ਮੰਦਭਾਗਾ ਬਿਆਨ ਕਿ ਮੈਂ ਪਾਰਟੀ ਨੂੰ ਕਿੰਨੀ ਵਾਰੀ ਕਿਹਾ ਕਿ ਇਹਨਾਂ ਲੋਕਾਂ ਨੂੰ ਬਹੁਤਾ ਸਿਰ ਤੇ ਨਹੀਂ ਬਿਠਾਉਣਾ ਮੀਨਸ ਟੂ ਸੇ ਕਿ ਆਈਡੀਓਲੋਜੀ ਇਜ਼ ਵਰਕਿੰਗ ਇਨ ਦਾ ਪਾਰਟੀ ਕਿ ਇਹ ਲੋਕ ਕੌਣ ਨੇ ਉਹ ਲੋਕ ਜੋ ਸੱਚਿਓ ਹੀ ਇਸ ਇਸ ਪੰਜਾਬ ਦੇ ਇਸ ਭਾਰਤ ਦੇ ਮੂਲ ਨਿਵਾਸੀ ਲੋਕ ਨੇ ਉਹਨਾਂ ਮੂਲ ਨਿਵਾਸੀ ਲੋਕਾਂ ਦੇ ਉੱਤੇ ਸਾਡੇ ਇਹ ਕਿਰਦਾਰ ਨੇ ਕਿ ਅਸੀਂ ਉਹਨਾਂ ਦੇ ਉੱਤੇ ਕੁਰਸੀਆਂ ਦਾ ਸੁੱਖ ਤਾਂ ਮਾਣਦੇ ਰਹੇ ਲੇਕਿਨ ਸਾਡੇ ਮਨਾਂ ਦੇ ਵਿੱਚ ਕਿਤੇ ਉਹਨਾਂ ਦੇ ਪ੍ਰਤੀ ਸਾਡੀ ਇਹ ਆਈਡੀਓਲੋਜੀ ਰਹੀ ਕਿ ਇਹਨਾਂ ਲੋਕਾਂ ਨੂੰ ਕਦੀ ਅਸੀਂ ਸਿਰ ਤੇ ਨਹੀਂ ਬਿਠਾਉਣਾ ਆਈਡੀਓਲੋਜੀ ਮੰਦਭਾਗੀ ਰਹੀ ਔਰ ਇਸ ਚੀਜ਼ ਦਾ ਅੱਜ ਆਜ਼ਾਦੀ ਤੋਂ 70 ਸਾਲ ਬਾਅਦ ਵੀ ਦੁੱਖ ਲੱਗਾ ਸੁਣ ਕੇ ਉਹਨਾਂ ਦੇ ਕੋਲ ਜੀ ਪ੍ਰਦੀਪ ਜੀ ਅਮਨਦੀਪ ਜੀ ਇੱਕ ਮਿੰਟ ਤੇ ਇਹ ਆਰੋਪ ਹਮੇਸ਼ਾ ਹੀ ਲੱਗਦੇ ਆਏ ਆ ਤੇ ਹੁਣ ਵੀ ਜਿਹੜਾ ਆਰੋਪ ਇਹਨਾਂ ਨੇ ਵੀ ਲਗਾਇਆ ਕਿ ਕਾਂਗਰਸ ਦੀ ਆਈਡੀਓਲੋਜੀ ਦਲਿਤ ਵਿਰੋਧੀ ਹੈ ਪ੍ਰਦੀਪ ਜੀ ਆਵਾਜ਼ ਆ ਰਹੀ ਹੈ ਅਮਨਦੀਪ ਜੀ ਥੋੜਾ ਨੈਟਵਰਕ ਇਸ਼ੂ ਹੈ ਮੈਨੂੰ ਅੱਧਾ ਮਿੰਟ ਦੇਣਾ ਲੇਕਿਨ ਇਸ ਵਿੱਚ ਇੱਕ ਅਮਨਦੀਪ ਸਵਾਲ ਇਹ ਵੀ ਬੰਦਾ ਹੈ ਕਿ ਜਦ ਉਹਨਾਂ ਨੇ ਰਵਿਦਾਸ ਮੰਦਿਰ ਗੁਰਦੁਆਰੇ ਜਾ ਕੇ ਮੰਦਿਰ ਜਾ ਕੇ ਜਿੱਥੇ ਉਹਨਾਂ ਨੇ ਮਾਫੀ ਮੰਗੀ ਉਹਨਾਂ ਨੇ ਡਿਸਿਪਲਿਨਰੀ ਕਮੇਟੀ ਦੇ ਸਾਹਮਣੇ ਉਸ ਨੋਟਿਸ ਦਾ ਜਵਾਬ ਨਹੀਂ ਦਿੱਤਾ ਜੀ ਕਿਤੇ ਨਾ ਕਿਤੇ ਉਹ ਅੱਜ ਜਿਹੜਾ ਉਹਨਾਂ ਦੇ ਟਵੀਟ ਵੀ ਆਏ ਆ ਸਾਹਮਣੇ ਉਹ ਦਿਖਾਉਂਦੇ ਜਿਸ ਵਿੱਚ ਉਹਨਾਂ ਦੀ ਆਵਾਜ਼ ਦਾ ਟਾਰੀ ਪੂਜਾ ਵਰਮਾ ਜੀ ਸਾਰੀ ਚੀਜ਼ਾਂ ਜਿਹੜੀ ਹੈ ਕੁਝ ਹੋਰ ਹੀ ਦਿਖਾ ਰਹੀ ਹੈ ਕਿ ਕਿਤੇ ਨਾ ਕਿਤੇ ਉਹ ਫੈਸਲਾ ਤਾਂ ਨਹੀਂ ਕਰ ਰਹੇ ਕਿ ਪਾਰਟੀ ਛੱਡਣ ਦਾ ਹਾਂਜੀ ਹਾਂਜੀ ਮੈਂ ਅਮਨਦੀਪ ਜੀ ਦਾ ਜਵਾਬ ਦੇਣਾ ਚਾਹੁੰਦਾ ਪਹਿਲਾਂ ਤਾਂ ਜੀ ਜੀ ਮੈਂ ਅਮਨਦੀਪ ਜੀ ਨੂੰ ਇਸ ਗੱਲ ਨਾਲ ਆਪਾਂ ਬਹੁਤ ਹੈਲਦੀ ਡਿਬੇਟ ਕਰ ਰਹੇ ਬਹੁਤ ਅੱਛੀ ਗੱਲ ਆ ਪੀਰ ਮੁਹੰਮਦ ਜੀ ਇਸ ਗੱਲ ਨਾਲ ਸਹਿਮਤ ਹੋਣਗੇ ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਆਲਾ ਕਮਾਨ ਤੇ ਇਸ ਗੱਲ ਤੋਂ ਬਹੁਤ ਜ਼ਿਆਦਾ ਹੀ ਮਾਣ ਮਹਿਸੂਸ ਕਰ ਰਿਹਾ ਹੈ ਕਿ ਜਦੋਂ ਉਹਨਾਂ ਨੂੰ ਐਸਾ ਲੱਗਦਾ ਹੈ ਕਿ ਕੋਈ ਵੀ ਬੰਦਾ ਕਿਸੇ ਸਮੁਦਾਇ ਦੇ ਨਾ ਹੱਕ ਦੇ ਵਿੱਚ ਗੱਲ ਕਰ ਰਿਹਾ ਹੈ ਉਹਦੀ ਸੈਂਟੀਮੈਂਟਸ ਨੂੰ ਹਰਟ ਕਰ ਰਿਹਾ ਤਾਂ ਉਹਦੇ ਤੇ ਠੀਕ ਹੈ ਨਾਲ ਦੀ ਨਾਲ ਹੀ ਐਕਸ਼ਨ ਲਿਆ ਜਾਂਦਾ ਤੇ ਅਸੀਂ ਸਾਡੀ ਪਾਰਟੀ ਦੀ ਆਈਡੀਓਲੋਜੀ ਹੈ ਸਾਡੀ ਪਾਰਟੀ ਸੈਕੂਲਰ ਪਾਰਟੀ ਹੈ ਸਭ ਤੋਂ ਪੁਰਾਣੀ ਪਾਰਟੀ ਅਸੀਂ ਜਾਤ ਪਾਤ ਦੀ ਰਾਜਨੀਤੀ ਤੋਂ ਦੂਰ ਰਹਿੰਦੇ ਹਾਂ ਸੈਕੂਲਰ ਪਾਰਟੀ ਹਰ ਨੂੰ ਉਨਾ ਹੀ ਮੌਕਾ ਦਿੱਤਾ ਜਾਂਦਾ ਹੈ ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਹੀ ਹੋਣ ਕੈਪਟਨ ਅਮਰਿੰਦਰ ਸਿੰਘ ਜੀ ਨੇ ਡਿਸਿਪਲਿਨ ਭੰਗ ਕੀਤਾ ਸੀਗਾ ਉਸ ਟਾਈਮ ਸਾਡੀ ਸਰਕਾਰ ਸੀ ਅਸੀਂ ਸਰਕਾਰ ਚ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਤੇ ਕਾਰਵਾਈ ਕੀਤੀ ਸੀ ਜੇ ਹੁਣ ਰੀਸੈਂਟਲੀ ਤੁਸੀਂ ਦੇਖਿਆ ਹੋਵੇ ਪੂਰੀ ਦੇਸ਼ ਦੇ ਵਿੱਚ ਅਸੀਂ 5 ਦੇ 5 ਆਪਣੇ ਜਿਹੜੇ ਪੀਸੀਸੀ ਪ੍ਰੈਜ਼ੀਡੈਂਟ ਸੀ ਉਹ ਚੇਂਜ ਕੀਤੇ ਅਸੀਂ ਆਪਣੀ ਗਲਤੀ ਨੂੰ ਠੀਕ ਹੈ ਮਹਿਸੂਸ ਕੀਤਾ ਕਿ ਅਸੀਂ ਲੋਕਾਂ ਤੱਕ ਨਹੀਂ ਪਹੁੰਚ ਸਕੇ ਅਸੀਂ ਉਹ ਚੇਂਜ ਕੀਤੇ ਸੋ ਪੀਰ ਮੁਹੰਮਦ ਜੀ ਮੇਰੇ ਬਹੁਤ ਸੀਨੀਅਰ ਸਤਿਕਾਰਯੋਗ ਨੇ ਉਹ ਇਸ ਗੱਲ ਨਾਲ ਸਹਿਮਤ ਹੋਣਗੇ ਮੈਂ ਡਾਕਟਰ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਅਸੀਂ ਵੀ ਬੀਜੇਪੀ ਤੋਂ ਇਹੀ ਉਮੀਦ ਕਰਦੇ ਹਾਂ ਕਿ ਤੁਹਾਨੂੰ ਯਾਦ ਹੋਏਗਾ ਕਿ ਲਖੀਮਪੁਰ ਖੀਰ ਦੇ ਵਿੱਚ
ਸਾਡੇ ਕਿਸਾਨ ਭਰਾਵਾਂ ਨੂੰ ਆਸ਼ੀਸ਼ ਮਿਸ਼ਰਾ ਟੈਨੀ ਮਿਸ਼ਰਾ ਜੀ ਨੇ ਲਤਾੜਿਆ ਸੀ ਉੱਥੇ ਉਹ ਅੱਜ ਤੱਕ ਉਹਨਾਂ ਨੂੰ ਇਹਨਾਂ ਨੇ ਬਰਖਾਸਤ ਨਹੀਂ ਕੀਤਾ ਅੱਜ ਤੱਕ ਉਹਨਾਂ ਨੂੰ ਪਾਰਟੀ ਦੇ ਵਿੱਚ ਐਜ਼ ਇਟ ਇਜ਼ ਰੱਖਿਆ ਹੋਇਆ ਅਗਰ ਇਹ ਇਸ ਪਾਰਟੀ ਦਾ ਅਨੁਸ਼ਾਸਨ ਨੂੰ ਰੱਖਦੇ ਨੇ ਤਾਂ ਅੱਜ ਉਹਨਾਂ ਨੂੰ ਬਰਖਾਸਤ ਕਰਦੇ ਅਸੀਂ ਬਹੁਤ ਵਾਰ ਮੰਗ ਕਰ ਚੁੱਕੇ ਹਾਂ ਅੱਜ ਉਹਨਾਂ ਨੇ ਕਿਤੇ ਜਾ ਕੇ ਕਿਸਾਨਾਂ ਨੇ ਇੰਨੇ ਪ੍ਰੋਟੈਸਟ ਕੀਤੇ ਉਹਨਾਂ ਨੇ ਹੁਣ ਜਾ ਕੇ ਪਿੱਛੇ ਜੇ ਪਰਸੋਂ ਜਾ ਕੇ ਉਹਨਾਂ ਨੇ ਸਰੈਂਡਰ ਕੀਤਾ ਇਹਨਾਂ ਦੀ ਉੱਥੇ ਸਰਕਾਰ ਸੀ ਯੂਪੀ ਦੇ ਵਿੱਚ ਸੋ ਠੀਕ ਹੈ ਟਾਈਮ ਟਾਈਮ ਟੂ ਟਾਈਮ ਅਗਰ ਕੋਈ ਪਾਰਟੀ ਦਾ ਅਨੁਸ਼ਾਸਨ ਭੰਗ ਕਰਦਾ ਹੈ ਤਾਂ ਉਹਨੂੰ ਨਾਲ ਦੀ ਨਾਲ ਹੀ ਉਹਨੂੰ ਉਹਦੇ ਐਕਸ਼ਨ ਲਿਆ ਜਾਣਾ ਚਾਹੀਦਾ ਜੇ ਬਣਦਾ ਐਕਸ਼ਨ ਉਹ ਤੇ ਲਿਆ ਜਾਣਾ ਚਾਹੀਦਾ ਦੂਜੀ ਗੱਲ ਮੈਂ ਪੂਜਾ ਵਰਮਾ ਜੀ ਨਾਲ ਸਹਿਮਤ ਆ ਇਹਨਾਂ ਨੇ ਹੁਣੇ ਗੱਲ ਕੀਤੀ ਸੀ ਮੈਂ ਤੁਹਾਡੀ ਲੈਣਾ ਸਵਾਲ ਮੈਮ ਇੱਕ ਮਿੰਟ ਤੁਸੀਂ ਹੁਣੇ ਕਿਹਾ ਸੀ ਅਗਰ ਕੋਈ ਮਾਫੀ ਮੰਗ ਲੈਂਦਾ ਉਹਨਾਂ ਨੇ ਮਾਫੀ ਮੰਗੇ ਸੀ ਤਾਂ ਉਹਨੂੰ ਉਸ ਹਰ ਐਂਗਲ ਤੋਂ ਦੇਖਣਾ ਚਾਹੀਦਾ ਉਹ ਟਾਲ ਲੀਡਰ ਨੇ ਉਹਨਾਂ ਨੇ ਪਾਰਟੀ ਵਿੱਚ ਬਹੁਤ ਲੰਬਾ ਅਰਸਾ ਕੰਮ ਕੀਤਾ ਲੇਕਿਨ ਉਹ ਕਾਂਗਰਸ ਦੀ ਡਿਸਕ੍ਰਿਮੀਨੇਟਰੀ ਕਮੇਟੀ ਤੇ ਸਾਹਮਣੇ ਪੇਸ਼ ਨਹੀਂ ਹੋਏ ਕੀ ਕਾਰਨ ਇਸ ਚੀਜ਼ ਦਾ ਉਹ ਕੀ ਕਾਂਗਰਸ ਦੀ ਜਿਹੜੀ ਹਾਈ ਕਮਾਨ ਹੈ ਉਹਨਾਂ ਦੇ ਸਾਹਮਣੇ ਨਹੀਂ ਜਾ ਰਹੇ ਉਹਨਾਂ ਦੇ ਨੋਟਿਸ ਦਾ ਜਵਾਬ ਨਹੀਂ ਦੇ ਰਹੇ ਟਵੀਟ ਰਾਹੀਂ ਇਸ਼ਾਰੇ ਇਸ਼ਾਰਿਆਂ ਦੇ ਵਿੱਚ ਆਪਣੀ ਗੱਲਾਂ ਕਹਿ ਰਹੇ ਨੇ ਜੀ ਉਹੀ ਗੱਲ ਦਾ ਉਹਨਾਂ ਨੂੰ ਦੁੱਖ ਹੈ ਪਤਾ ਨਹੀਂ ਉਹਨਾਂ ਦੇ ਮਨ ਚ ਕੀ ਚੱਲ ਰਿਹਾ ਹੈ ਉਹਨਾਂ ਨੂੰ ਇੱਕ ਪਾਰਟਿਕੂਲਰ ਟਾਈਮ ਦਿੱਤਾ ਗਿਆ ਸੀ ਅਨੁਸ਼ਾਸਨ ਕਮੇਟੀ ਵੱਲੋਂ ਜੋ ਡਿਸਪਲਿਨਰੀ ਕਮੇਟੀ ਬਣਾਈ ਹੈ ਵੀ ਇਹ ਟਾਈਮ ਤੁਸੀਂ ਸ਼ੋਅ ਕੋਸ ਨੋਟਿਸ ਹੁੰਦਾ ਜਵਾਬ ਦਿੱਤਾ ਇਹਨਾਂ ਨੇ ਜਵਾਬ ਦੇਣਾ ਬਣਦਾ ਸੀ ਪਰ ਉਹਨਾਂ ਨੇ ਆਪਣੇ ਐਂਡ ਤੇ ਕਲੈਰੀਫਿਕੇਸ਼ਨ ਪਹਿਲਾਂ ਆ ਕੇ ਔਨ ਏਅਰ ਵੀ ਦਿੱਤੀ ਸੀ ਉਮੀਦ ਕਰਦਾ ਕਿ ਉਹ ਪਾਰਟੀ ਨੂੰ ਆਪਣੀ ਕਲੈਰੀਫਿਕੇਸ਼ਨ ਦੇਣਗੇ ਉਹ ਉਹਨਾਂ ਦਾ ਕੋਈ ਪਰਸਨਲ ਮੈਟਰ ਉਹ ਨਹੀਂ ਦੇਣਾ ਚਾਹੁੰਦੇ ਤਾਂ ਹਾਈ ਕਮਾਂਡ ਆਪਣੇ ਲੈਵਲ ਤੇ ਡਿਸੀਜਨ ਲਏਗੀ ਹਲੇ ਫੈਸਲਾ ਆਉਣਾ ਉਮੀਦ ਹੈ ਕਿ ਸਾਰਿਆਂ ਦੇ ਜੋ ਅੱਛਾ ਫੈਸਲਾ ਹੋਏਗਾ ਇਕੁਅਲ ਬੈਲੈਂਸ ਉਹ ਕੋਈ ਐਸਾ ਡਿਸੀਜਨ ਸੁਣਾਉਣਗੇ ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਲੱਗਦਾ ਹੈ ਜਿਹੜਾ ਉਹਨਾਂ ਨੇ ਅੱਜ ਗੁੱਡ ਲੱਕ ਕਿਹਾ ਇਹ ਬਿਆਨ ਆਇਆ ਉਹਨਾਂ ਦਾ ਸਾਹਮਣੇ ਉਸ ਦੇ ਕੀ ਮਾਇਨੇ ਨੇ ਗੁੱਡ ਲੱਕ ਦੇ ਜੀ ਐਸਾ ਐਟੀਟਿਊਡ ਉਹਨਾਂ ਨੂੰ ਦਿਖਾਉਣਾ ਤਾਂ ਨਹੀਂ ਚਾਹੀਦਾ ਅਸੀਂ ਵੀ ਇਹ ਫੀਲ ਕਰਦੇ ਹਾਂ ਹੁਣ ਉਹਨਾਂ ਦੇ ਪਰਸਨਲ ਕੀ ਚੱਲ ਰਿਹਾ ਮਨ ਦੇ ਵਿੱਚ ਪਰ ਪਾਰਟੀ ਸਾਰੇ ਐਂਗਲ ਦੇਖ ਕੇ ਹੀ ਫੈਸਲਾ ਲਏਗੀ ਜਦੋਂ ਪਾਰਟੀ ਦਾ ਫੈਸਲਾ ਬਾਹਰ ਆ ਜਾਏਗਾ ਨਾ ਫੇਰ ਹੀ ਕੁਛ ਕਿਹਾ ਜਾਏਗਾ ਇੰਟਰਨਲ ਮੈਟਰ ਹੁਣ ਵਾਲੇ ਕੰਫੀਡੈਂਸ਼ੀਅਲ ਆ ਜਦੋਂ ਬਾਹਰ ਆ ਜਾਏਗਾ ਤਾਂ ਸਾਰੀ ਗੱਲ ਉਹ ਸੋਚ ਵਿਚਾਰ ਕਰਕੇ ਹੀ ਹੋਣਗੇ ਸਾਰੇ ਉੱਥੇ ਟੌਲ ਸਮਝਦਾਰ ਸੂਝਵਾਨ ਲੀਡਰ ਨੇ ਕਮੇਟੀ ਦੇ ਵਿੱਚ ਉਹ ਇਹਦਾ ਡਿਸੀਜਨ ਲੈ ਰਹੇ ਨੇ ਅੱਛਾ ਸਵਾਲ ਪੂਜਾ ਜੀ ਇੱਕ ਬਾਕੀ ਸਾਰੀਆਂ ਪਾਰਟੀਆਂ ਦੇ ਲਈ ਵੀ ਹੁੰਦਾ ਖੜਾ ਕਿ ਕਾਂਗਰਸ ਨੇ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਵਿਰੁੱਧ ਵੀ ਫੈਸਲਾ ਲਿਆ ਤੇ ਹੁਣ ਜਾਖੜ ਸਾਹਿਬ ਦੇ ਖਿਲਾਫ ਵੀ ਫੈਸਲਾ ਲਿਆ ਬਾਕੀ ਪਾਰਟੀਆਂ ਦੇ ਵਿੱਚ ਵੀ ਜਿਹੜੇ ਲੋਕ ਅਨੁਸ਼ਾਸਨ ਭੰਗ ਕਰਦੇ ਨੇ ਉਹਨਾਂ ਦੇ ਖਿਲਾਫ ਫੈਸਲਾ ਕਿਉਂ ਨਹੀਂ ਲਿਆ ਜਾਂਦਾ ਜੇ ਲਿਆ ਜਾਂਦਾ ਤਾਂ ਕਿੱਥੇ ਲਿਆ ਗਿਆ ਬਿਲਕੁਲ ਇਹ ਸਵਾਲ ਬਿਲਕੁਲ ਬਣਦਾ ਹੈ ਤੇ ਕਰਨੈਲ ਸਿੰਘ ਤੋਂ ਜਾਣ ਲੈਂਦੇ ਹੈ ਕਰਨੈਲ ਸਿੰਘ ਜੀ ਜਦ ਅਸੀਂ ਦੇਖਦੇ ਹਾਂ ਕਿ ਹਰ ਪਾਰਟੀ ਦੇ ਵਿੱਚ ਕੋਈ ਅਜਿਹਾ ਵਿਅਕਤੀ ਪੂਜਾ ਜੀ ਦੀ ਆਵਾਜ਼ ਘੱਟ ਆ ਰਹੀ ਹੈ ਅਮਦੀਪ ਜੀ ਆਡੀਬਲ ਨਹੀਂ ਆ ਰਹੀ ਪਤਾ ਨਹੀਂ ਥੋੜਾ ਇਸ਼ੂ ਹੈ ਬਾਕੀ ਸਭ ਨੂੰ ਆ ਰਹੀ ਹੈ ਜੀ ਜੀ ਘੱਟ ਆ ਰਹੀ ਹੈ ਓਕੇ ਘੱਟ ਆ ਰਹੀ ਕਰਨੈਲ ਸਿੰਘ ਜੀ ਤੁਹਾਡੇ ਤੋਂ ਪੁੱਛਣਾ ਚਾਹਾਂਗੀ ਕਿ ਜਦ ਅਕਾਲੀ ਦਲ ਦੇ ਵਿੱਚ ਅਜਿਹੀ ਕੋਈ ਚੀਜ਼ਾਂ ਹੁੰਦੀ ਹੈ ਜਦ ਕੋਈ ਪਾਰਟੀ ਦੇ ਖਿਲਾਫ ਕੋਈ ਕੰਮ ਕਰਦਾ ਹੈ ਜਾਂ ਪਾਰਟੀ ਦੇ ਵਿਰੁੱਧ ਜਾਂਦਾ ਹੈ ਤੇ ਪਾਰਟੀ ਵੱਲੋਂ ਕੀ ਐਕਸ਼ਨ ਦਿੱਤਾ ਜਾਂਦਾ ਹੈ ਕਿਉਂਕਿ ਕਾਂਗਰਸ ਦੇ ਵਿੱਚ ਅਸੀਂ ਅਕਸਰ ਦੇਖਦੇ ਹਾਂ ਕਿ ਜਿਹੜੇ ਵੀ ਉਹਨਾਂ ਦੇ ਇੰਟਰਨਲ ਮੈਟਰਸ ਹੁੰਦੇ ਆ ਉਹ ਵਾਰ ਵਾਰ ਕਹਿੰਦੇ ਤੇ ਜ਼ਰੂਰ ਹੈ ਕਿ ਸਾਡੀ ਇੰਟਰਨਲ ਡੈਮੋਕ੍ਰੇਸੀ ਹੈ ਕਿ ਸਾਨੂੰ ਬੋਲਣ ਦੀ ਜਿਹੜੀ ਛੂਟ ਦਿੱਤੀ ਗਈ ਹੈ ਲੇਕਿਨ ਉਹ ਛੂਟ ਜਿਹੜੀ ਹੈ ਉਹਨਾਂ ਦੇ ਲਈ ਸਹੀ ਸਾਬਿਤ ਨਹੀਂ ਹੋਈ ਹੈ ਪਰ ਅਕਾਲੀ ਦੇ ਦਿਲ ਦੇ ਵਿੱਚ ਕੀ ਸਟੇਟਸ ਰਹਿੰਦਾ ਹੈ ਸਰ ਉਸ ਚੀਜ਼ ਦਾ ਦੇਖੋ ਦੋ ਗੱਲਾਂ ਨੇ ਪੂਜਾ ਜੀ ਗੱਲ ਸਭ ਤੋਂ ਮੇਨ ਇਹ ਆ ਕਿ ਇੱਕ ਤਾਂ ਹੈਗਾ ਡਿਸਿਪਲਿਨ ਨਾਲ ਜੁੜਿਆ ਹੋਇਆ ਮਾਮਲਾ ਉਹ ਤਾਂ ਹਰ ਪਾਰਟੀ ਦਾ ਆਪਣਾ ਐਕਸ਼ਨ ਹੁੰਦਾ ਚਾਹੇ ਉਹ ਕਾਂਗਰਸ ਏ ਚਾਹੇ ਬੀਜੇਪੀ ਏ ਚਾਹੇ ਆਪ ਏ ਚਾਹੇ ਸ਼੍ਰੋਮਣੀ ਅਕਾਲੀ ਦਲ ਏ ਉਹ ਜਿਸ ਤਰ੍ਹਾਂ ਦੀ ਉਹਨੇ ਡਿਸਿਪਲਿਨ ਕੀਤਾ ਹੁੰਦਾ ਭੰਗ ਉਹੋ ਜਿਹੀ ਉਹਦੇ ਤੇ ਕਾਰਵਾਈ ਹੋ ਜਾਂਦੀ ਏ ਪਰ ਪ੍ਰਦੀਪ ਮਾਨ ਜੀ ਦੇ ਵੀ ਧਿਆਨ ਵਿੱਚ ਬਾਕੀ ਸਾਰਿਆਂ ਦੇ ਵੀ ਧਿਆਨ ਚ ਆਪਣੇ ਡਾਕਟਰ ਆਪਣੇ ਸੁਰਿੰਦਰ ਨਹੋਰਾ ਨੇ ਵੀ ਸਾਰੀ ਗੱਲ ਕੀਤੀ ਏ ਮੈਂ ਮੇਨ ਗੱਲ ਇਹ ਕਹਿਣੀ ਚਾਹਾਂਗਾ ਕਿ ਜਿਹੜੀ ਉਹਨਾਂ ਨੇ ਸਭ ਤੋਂ ਵੱਡੀ ਗਲਤੀ ਕੀਤੀ ਏ ਸੁਨੀਲ ਜਾਖੜ ਜੀ ਨੇ ਜਿਹੜਾ ਉਹਨਾਂ ਨੇ ਆਪਣੇ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਜਦੋਂ ਮੁੱਖ ਮੰਤਰੀ ਬਣੇ ਤੇ ਉਸ ਤੋਂ ਬਾਅਦ ਉਹਨਾਂ ਦੀ ਹਾਰ ਹੋਈ ਕਾਂਗਰਸ ਦੀ ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਜਿਹੜੀ ਪੈਰ ਦੀ ਜੋਬ ਹੈ ਉਹ ਗੱਲ ਦੁਹਰਾਉਣਾ ਨਹੀਂ ਚਾਹੁੰਦਾ ਕਿਉਂਕਿ ਉਸੇ ਗੱਲ ਦੇ ਉੱਤੇ ਤਾਂ ਐਕਸ਼ਨ ਹੋਇਆ ਸੋ ਉਹ ਜਿਹੜੀਆਂ ਗੱਲਾਂ ਨੇ ਉਹ ਆਪਣੇ ਆਪ ਦੇ ਵਿੱਚ ਸਭ ਤੋਂ ਮਾੜੀ ਗੱਲ ਹੈ ਕਿਸੇ ਵੀ ਪਾਰਟੀ ਦੇ ਆਗੂ ਨੂੰ ਇਸ ਤਰ੍ਹਾਂ ਦੀ ਬੋਲਬਾਣੀ ਨਹੀਂ ਕਰਨੀ ਚਾਹੀਦੀ ਜਿਸ ਦੇ ਨਾਲ ਸਾਡੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੋਣ ਜਾਂ ਜਾਤ ਪਾਤ ਦਾ ਇਸ਼ੂ ਹੋਵੇ ਪੰਜਾਬ ਦੀ ਧਰਤੀ ਦੇ ਉੱਤੇ ਤਾਂ ਖਾਸ ਕਰਕੇ ਗੁਰੂਆਂ ਦੀ ਧਰਤੀ ਹੈ ਇੱਥੇ ਤਾਂ ਜਾਤ ਪਾਤ ਦੇ ਵਿਰੁੱਧ ਇੱਕ ਬਹੁਤ ਵੱਡਾ ਜਿਹੜਾ ਮੈਂਡੇਟ ਖੜਾ ਹੋਇਆ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਅਸੀਂ ਜਾਤ ਪਾਤ ਵਿਭਿੰਨਤਾ ਇਹੋ ਜਿਹਾ ਜਿਹੜੇ ਨਸਲੀ ਗੱਲਾਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ ਪਰ ਮੈਂ ਇਹ ਗੱਲ ਕਹਿਣੀ ਚਾਹਾਂਗਾ ਕਿ ਇੱਕ ਜਾਖੜ ਸਾਹਿਬ ਦਾ ਤਾਂ ਜੇ ਸ਼ੁਰੂਆਤ ਹੈ
कांग्रेस दे विच वड्डा जवार भाटा आने वाला है और नवजोत सिंह सिद्धू भी बैठे ने और होर भी बहुत सारे आगू ने शमशेर सिंह दुल्लो उन्हां दे अपने विचार ने और इसे तरह जिहड़े रवनीत सिंह बिट्टू ने वो भी अपनी गल वखरी करते रहिंदे आ सो इन्हां दे विच अगे जाके देखो इन्हां नूं इंज लग रहा है कि साढ़े कोल जिहड़ी सत्ता सी ਉਹ ਸੱਤਾ ਸਾਡੇ ਕੋਲ ਖੁੱਸ ਗਈ ਕਿਉਂਕਿ ਉਹਦੇ ਚ ਜਿਹੜੇ ਸੁਨੀਲ ਜਾਖੜ ਜੀ ਤਾਂ ਇਹ ਉਦਾਹਰਣ ਦਿੰਦੇ ਨੇ ਕਿ ਜੇਕਰ ਮੈਨੂੰ ਅੱਗੇ ਲਾ ਦਿੰਦੇ ਸ਼ਾਇਦ ਇੰਨੀ ਬੁਰੀ ਹਾਲਤ ਨਾ ਹੁੰਦੀ ਸੋ ਅਲੱਗ ਅਲੱਗ ਗਏ ਕਿ ਕਿਉਂ ਇਸ ਤਰ੍ਹਾਂ ਦਾ ਹੋਇਆ ਕਾਰਨ ਪਰ ਮੈਂ ਮਹਿਸੂਸ ਕਰਦਾ ਕਿ ਪਾਰਟੀ ਦੇ ਅੰਦਰ ਡਿਸਿਪਲਨ ਤਾਂ ਹੋਣਾ ਬੜਾ ਜ਼ਰੂਰੀ ਹੈ ਹਰ ਪਾਰਟੀ ਦੇ ਅੰਦਰ ਪਰ ਉਸਦੇ ਨਾਲ ਨਾਲ ਜਦੋਂ ਕੋਈ ਲੀਡਰ ਕੋਈ ਇਸ ਤਰ੍ਹਾਂ ਦੀ ਗੱਲ ਕਰਦਾ ਜਿਵੇਂ ਦਲਿਤਾਂ ਦੇ ਉੱਤੇ ਜਾਂ ਜਿਹੜਾ ਘੱਟ ਗਿਣਤੀ ਦੇ ਉੱਤੇ ਇਸ ਤਰ੍ਹਾਂ ਦੇ ਕਮੈਂਟਸ ਪਾਸ ਕਰਨੇ ਇਸ ਤੋਂ ਪਹਿਲਾਂ ਵੀ ਜਾਖੜ ਸਾਹਿਬ ਸਮੇਂ ਸਮੇਂ ਇਹੋ ਜਿਹੀ ਬਿਆਨਬਾਜ਼ੀ ਕਰਦੇ ਰਹੇ ਨੇ ਤੇ ਪਤਾ ਨੀ ਕਿਉਂ ਬੜੇ ਸਿਆਣੇ ਆਗੂ ਨੇ ਸਾਡੇ ਤਾਂ ਬੜੇ ਸਤਿਕਾਰਯੋਗ ਵੀ ਉਹਨਾਂ ਦੇ ਨਾਲ ਬੜੇ ਚੰਗੇ ਸੰਬੰਧ ਨੇ ਪਰ ਇੱਕ ਨਿੱਜੀ ਸੰਬੰਧ ਹੁੰਦੇ ਨੇ ਇੱਕ ਜਦੋਂ ਕੋਈ ਇਸ ਤਰ੍ਹਾਂ ਦਾ ਮਸਲਾ ਜੁੜ ਜਾਂਦਾ ਉਦੋਂ ਆਪਣੇ ਆਪ ਦੇ ਵਿੱਚ ਬੜਾ ਇੱਕ ਦੁੱਖ ਵੀ ਆਉਂਦਾ ਕਿ ਇਸ ਮੁਕਾਮ ਦੇ ਉੱਤੇ ਪਹੁੰਚਿਆ ਹੋਇਆ ਆਗੂ ਜਿਹੜਾ ਇਹ ਫੀਲਿੰਗ ਲੈ ਰਿਹਾ ਕਿ ਸ਼ਾਇਦ ਜੇ ਡਬਲਯੂ ਮੈਰੀਅਟ ਦੇ ਵਿੱਚ ਉਸ ਦਿਨ ਸ਼ਾਇਦ ਮੇਰੀ ਨੰਬਰ ਨਿਕਲ ਆਉਂਦਾ ਤੇ ਸ਼ਾਇਦ ਮੈਂ ਪੰਜਾਬ ਸੂਬੇ ਦਾ ਮੁੱਖ ਮੰਤਰੀ ਹੁੰਦਾ ਹੁਣ ਮੁੱਖ ਮੰਤਰੀ ਦਾ ਜਿਹੜਾ ਇੱਕ ਹੈਗਾ ਹੈ ਸਟੇਟਸ ਉਸਨੂੰ ਜਿਹੜਾ ਪ੍ਰੋਟੋਕਾਲ ਹੈ ਉਸ ਦੇ ਵਿੱਚ ਜਿਹੜਾ ਬੰਦਾ ਜਦੋਂ ਜਾਏਗਾ ਉਹ ਤਾਂ ਉਸ ਤੋਂ ਪਹਿਲਾਂ ਜੇਕਰ ਉਹ ਉਸ ਤੋਂ ਪਿੱਛੇ ਰਹਿ ਜਾਂਦਾ ਤਾਂ ਉਹ ਇਹੋ ਜਿਹੀ ਗੱਲ ਕਰਦਾ ਹੈ ਤੇ ਮਹਿਸੂਸ ਕੀਤਾ ਜਾ ਸਕਦਾ ਕਿ ਜੇ ਉਹ ਘਰ ਮੁੱਖ ਮੰਤਰੀ ਦੀ ਚੇਅਰ ਦੇ ਉੱਪਰ ਬੈਠੇ ਹੁੰਦੇ ਤੇ ਉਹਨਾਂ ਨੇ ਇਹੋ ਜਿਹੀ ਗੱਲ ਕੀਤੀ ਹੁੰਦੀ ਤੇ ਕਿੱਡਾ ਸੰਵਿਧਾਨਕ ਸੰਕਟ ਵੀ ਖੜਾ ਹੋ ਸਕਦਾ ਸੀ ਪੰਜਾਬ ਅੰਦਰ ਬਿਲਕੁਲ ਬਿਲਕੁਲ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਯਾਦਵਿੰਦਰ ਗੋਲਡੀ ਵੀ ਜੁੜੇ ਨੇ ਯਾਦਵਿੰਦਰ ਜੀ ਤੁਸੀਂ ਸੱਤਾ ਦੇ ਵਿੱਚ ਹੋ ਤੇ ਤੁਹਾਡੀ ਜਿਹੜੀ ਵਿਰੋਧੀ ਧਿਰ ਹੈ ਮੁੱਖ ਵਿਰੋਧੀ ਧਿਰ ਉਹ ਆਪਸ ਚ ਹੀ ਜਿਹੜਾ ਹੈ ਉਹਨਾਂ ਦਾ ਕਾਟੋ ਕਲੇਸ਼ ਕਹੀਏ ਜਾਂ ਉਹਨਾਂ ਦਾ ਜਿਹੜਾ ਵਿਵਾਦ ਹੈ ਉਹ ਖਤਮ ਨਹੀਂ ਹੋ ਰਿਹਾ ਅੱਜ ਸੁਨੀਲ ਜਾਖੜ ਨੇ ਟਵੀਟ ਕੀਤਾ ਗੁੱਡ ਲੱਕ ਕਿਹਾ ਕਾਂਗਰਸ ਨੂੰ ਇਸ ਤੋਂ ਇਲਾਵਾ 2 ਸਾਲ ਤੱਕ ਸਸਪੈਂਸ਼ਨ ਦੇ ਲਈ ਸਿਫਾਰਿਸ਼ ਕੀਤੀ ਗਈ ਹੈ ਆਖਰੀ ਫੈਸਲਾ ਸੋਨੀਆ ਗਾਂਧੀ ਨੇ ਲੈਣਾ ਹੈ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ ਕਿ ਡੈਮੋਕ੍ਰੇਸੀ ਦੇ ਲਈ ਜਿੰਨੀ ਲੋੜ ਸਾਨੂੰ ਵਿਪਕਸ਼ ਦੀ ਪੈਂਦੀ ਹੈ ਉਹ ਭੂਮਿਕਾ ਕਾਂਗਰਸ ਕੀ ਨਿਭਾ ਪਾਏਗੀ ਇਹਨਾਂ ਹਾਲਾਤਾਂ ਦੇ ਵਿੱਚ ਦੇਖੋ ਮੈਨੂੰ ਲੱਗਦਾ ਆ ਕਿ ਬਹੁਤ ਮੰਦਭਾਗੀ ਗੱਲ ਹੈ ਕਿ ਸੁਨੀਲ ਜਾਖੜ ਦੇ ਮੂੰਹੋਂ ਇਹ ਸ਼ਬਦ ਨਿਕਲਦੇ ਆ ਕਿ ਜਦੋਂ ਕਿ 10ਵੇਂ ਪਾਤਸ਼ਾਹ ਨੇ ਕਿਹਾ ਕਿ ਮਾਨਸ ਕੀ ਜਾਤ ਸਭਾ ਇੱਕ ਹੈ ਪਹਿਚਾਣ ਕੋ ਬਾਬੇ ਨਾਨਕ ਨੇ ਵੀ ਇਹਦੇ ਉੱਤੇ ਕਿਹਾ ਕਿ ਅਬਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ ਇਹ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ ਇਹ ਸੁਨੀਲ ਜਾਖੜ ਜੀ ਜਿਹੜੇ ਕਾਂਗਰਸ ਦੇ ਬੜਾ ਲੰਬਾ ਸਮਾਂ ਪ੍ਰਧਾਨ ਵੀ ਰਹੇ ਆ ਲੋਕੀ ਵੀ ਰਹੇ ਆ ਉਹਨਾਂ ਦੇ ਮੂੰਹਾਂ ਦੇ ਵਿੱਚੋਂ ਇਹ ਜੇ ਸ਼ਬਦ ਪੰਜਾਬ ਦੇ ਵਿੱਚ ਨਿਕਲਣੇ ਆਪਣੇ ਆਪ ਹੀ ਬੜਾ ਮੰਦਭਾਗੀ ਗੱਲ ਆ ਔਰ ਦੂਸਰੀ ਗੱਲ ਇਹ ਆ ਜਿਹੜੀ ਤੁਸੀਂ ਸਸਪੈਂਸ਼ਨ ਦੀ ਗੱਲ ਕਰ ਰਹੇ ਹੋ ਕਿ ਉਹਨਾਂ ਨੂੰ ਇੱਕ ਸਸਪੈਂਸ਼ਨ ਕੀਤਾ ਗਿਆ ਵੀ ਇੱਕ ਤਰ੍ਹਾਂ ਦਾ ਮੈਨੂੰ ਲੱਗਦਾ ਇੱਕ ਨਾਟਕ ਜਿਹਾ ਕੀਤਾ ਗਿਆ ਨਾਟਕੀ ਢੰਗ ਦੇ ਨਾਲ ਇਹ ਕੀਤੀ ਗਈ ਆ ਕਿਉਂਕਿ ਉਹ ਪੇਸ਼ ਹੀ ਨਹੀਂ ਹੋਏ ਜਿਹੜੀ ਕਮੇਟੀ ਦੇ ਅੱਗੇ ਉਹ ਪੇਸ਼ ਹੀ ਨਹੀਂ ਹੋਏ ਉਹ ਕਮੇਟੀ ਨੂੰ ਉਹ ਕੀ ਸਮਝਦੇ ਆ ਉਹਨਾਂ ਨੇ ਸਿੱਕੇ ਤੇ ਟੰਗੀ ਆ ਵੀ ਮੈਂ ਤੁਹਾਡੀ ਕਮੇਟੀ ਨੂੰ ਸਿੱਕੇ ਤੇ ਟੰਗ ਇਸ ਕਮੇਟੀ ਦੀ ਕੋਈ ਧੌਂਸ ਨਹੀਂ ਹੈਗੀ ਤੇ ਜਦੋਂ ਉਹਨਾਂ ਨੇ ਕੀਤਾ ਆ ਤੇ ਉਹਨਾਂ ਨੇ ਆ ਕੇ ਗੁੱਟ ਲੱਗ ਗਿਆ ਪਰ ਦੇਖੋ ਇਹ ਅੰਦਰੂਨੀ ਮਾਮਲਾ ਆ ਕਾਂਗਰਸ ਪਾਰਟੀ ਦਾ ਮੈਂ ਇਹਦੇ ਤੇ ਕੋਈ ਕਿੰਤੂ ਪਰੰਤੂ ਕਰਦਾ ਜਾਂ ਟਿੱਕਾ ਟਿੱਪਣੀ ਕਰਦਾ ਠੀਕ ਨਹੀਂ ਲੱਗਦਾ ਪਰ ਤੁਸੀਂ ਮੈਨੂੰ ਇਸ ਗੱਲ ਕਰਕੇ ਪੁੱਛਿਆ ਕਿ ਉਹ ਵਿਰੋਧੀ ਧਿਰ ਦੇ ਓਪੋਜੀਸ਼ਨ ਦੇ ਵਿੱਚ ਹੈਗੇ ਆ ਸੋ ਬਿਲਕੁਲ ਠੀਕ ਹੈ ਇੱਕ ਓਪੋਜੀਸ਼ਨ ਦੀ ਜਿਹੜੀ ਭੂਮਿਕਾ ਨਿਭਾਉਣੀ ਹੁੰਦੀ ਹੈ ਕਿਸੇ ਵੀ ਪਾਰਟੀ ਨੇ ਉਹ ਜੇ ਆਪਸ ਦੇ ਵਿੱਚ ਸਹੀ ਢੰਗ ਦੇ ਨਾਲ ਹੋਣਗੇ ਤਾਂ ਜ਼ਰੂਰ ਲੋਕਾਂ ਦੀ ਗੱਲ ਕਰ ਸਕਦੇ ਆ ਪਰ ਜਦੋਂ ਉਹਨਾਂ ਦੀ ਆਪਸ ਦੇ ਵਿੱਚ ਕੋਈ ਗੱਲ ਮਿਲਦੀ ਨਹੀਂ ਇੱਕ ਦਾ ਮੂੰਹ ਪੱਛਮ ਨੂੰ ਦੂਜੇ ਦਾ ਮੂੰਹ ਦੱਖਣ ਨੂੰ ਹੁੰਦਾ ਹੈ ਤਾਂ ਫਿਰ ਉਹ ਕੀ ਗੱਲ ਕਰਨਗੇ ਪੰਜਾਬ ਦੀ ਮੈਨੂੰ ਨਹੀਂ ਲੱਗਦਾ ਕਿ ਉਹ ਪੰਜਾਬ ਦੀ ਗੱਲ ਕਰ ਸਕਣਗੇ ਕਾਂਗਰਸ ਪਾਰਟੀ ਦੇ ਲਈ ਔਰ ਪੰਜਾਬ ਦੇ ਲਈ ਮੈਨੂੰ ਲੱਗਦਾ ਇਹ ਮੰਦਭਾਗੀ ਗੱਲ ਆ ਓਪੋਜੀਸ਼ਨ ਦਾ ਵੀ ਨਾ ਹੋਣਾ ਔਰ ਸੁਨੀਲ ਜਾਖੜ ਜੀ ਦਾ ਅਜਿਹੇ ਬਿਆਨ ਦੇਣਾ ਇੱਥੋਂ ਪਤਾ ਲੱਗਦਾ ਕਿ ਉਹਨਾਂ ਨੇ ਕਾਂਗਰਸ ਨੂੰ ਗੁੱਡ ਲੱਕ ਕਿਸ ਤਰੀਕੇ ਨਾਲ ਕਿਹਾ ਗੁੱਡ ਲੱਕ ਕਿ ਉਹਨਾਂ ਦਾ ਮਤਲਬ ਇਹ ਸੀ ਵੀ ਮੈਨੂੰ ਲੱਗਦਾ ਉਹਨਾਂ ਨੇ ਗੁੱਡ ਲੱਕ ਨਹੀਂ ਕਿਹਾ ਉਹਨਾਂ ਨੇ ਗੁੱਡ ਬਾਏ ਕਰਤਾ ਅੱਛਾ ਤੁਹਾਨੂੰ ਇਹ ਵੀ ਲੱਗਦਾ ਹੈ ਕਿ ਜਿਹੜਾ ਉਹਨਾਂ ਨੂੰ ਮੁੱਖ ਮੰਤਰੀ ਨਹੀਂ ਬਣਾਇਆ ਗਿਆ ਉਹ ਜਿਹੜਾ ਦੁੱਖ ਹੈ ਉਹਨਾਂ ਨੂੰ ਹਾਲੇ ਤੱਕ ਮਤਲਬ ਮਲਾਲ ਹੈ ਉਸ ਚੀਜ਼ ਦਾ ਇਸ ਕਰਕੇ ਜੇ ਅਸੀਂ ਉਹਨਾਂ ਦੀ ਟਵੀਟ ਦੀ ਸੀਰੀਜ਼ ਦੇਖਣ ਤੇ ਉਹ ਕਾਂਗਰਸ ਦੇ ਖਿਲਾਫ ਇਸ਼ਾਰੇ-ਇਸ਼ਾਰੇ ਦੇ ਵਿੱਚ ਬੋਲਦੇ ਨਜ਼ਰ ਆਏ ਨੇ ਹਾਂ ਦੇਖੋ ਇਹ ਗੱਲ ਤਾਂ ਮੰਨਣ ਯੋਗ ਹੈ ਚਲੋ ਮੈਨੂੰ ਇਸ ਗੱਲ ਦਾ ਤਾਂ ਨਹੀਂ ਪਤਾ ਇਹ ਤਾਂ ਸੁਨੀਲ ਜਾਖੜ ਜੀ ਦੱਸ ਸਕਦੇ ਆ ਕਿ ਉਹਨਾਂ ਨੂੰ ਕਿੰਨਾ ਕੁ ਮਲਾਲ ਹੈ ਪਰ ਜਿਹੜਾ ਹਿਸਾਬ ਨਾਲ ਉਹਨਾਂ ਨੇ ਗੱਲ ਕਹੀ ਸੀਗੀ ਕਿ ਉਹਨਾਂ ਦੇ ਹੱਕ ਦੇ ਵਿੱਚ ਕਰੀਬ
46 ਲੋਕਾਂ ਨੇ ਉਹਨਾਂ ਨੂੰ ਵੋਟ ਕੀਤੀ ਸੀਗੀ ਕਰੀਬ ਉਹਨਾਂ ਨੂੰ ਜਦੋਂ ਉਹਨਾਂ ਦੀ ਮੁੱਖ ਮੰਤਰੀ ਦੀ ਵਾਰੀ ਆਈ। ਪਰ ਕਾਂਗਰਸ ਪਾਰਟੀ ਨੇ ਹਮੇਸ਼ਾ ਜਾਤ ਪਾਤ ਦੇ ਆਧਾਰ ਉੱਤੇ ਸਮਿਤੀ ਕੀਤੀ ਆ ਪੰਜਾਬ ਦੇ ਵਿੱਚ ਸ਼ੁਰੂ ਤੋਂ ਲੈ ਕੇ ਹੁਣ ਤੱਕ। ਸੋ ਉਹ ਜਾਤ ਪਾਤ ਸਭ ਤੋਂ ਵੱਡੀ ਕਿਸੇ ਨੇ ਕੀਤੀ ਆ ਤਾਂ ਉਹ ਪੰਜਾਬ ਦੇ ਵਿੱਚ ਨੀ ਪੂਰੇ ਇੰਡੀਆ ਦੇ ਵਿੱਚ। ਉਹਨਾਂ ਨੇ ਇਸ ਗੱਲ ਕਰਕੇ ਨੀ ਬਣਾਇਆ ਕਿ ਉਹ ਹਿੰਦੂ ਚਿਹਰੇ ਆ, ਉਹਨਾਂ ਨੇ ਕਿਹਾ ਵੀ ਹਿੰਦੂ ਚਿਹਰਾ ਨੀ ਬਣਾ ਸਕਦੇ, ਉਹਨਾਂ ਨੇ ਕੋਈ ਦਲਿਤ ਲੈ ਕੇ ਆਉਂਦਾ। ਫਿਰ ਉਹ ਦਲਿਤਾਂ ਦੇ ਬਿਆਨ ਦੇ ਉੱਤੇ ਦੇਖੋ ਕੀ ਕੁਛ ਹੁੰਦਾ ਆ। ਸੋ ਜਦੋਂ ਚਰਨਜੀਤ ਸਿੰਘ ਚੰਨੀ ਨੂੰ ਵੀ ਉਹਨਾਂ ਨੇ ਪ੍ਰਧਾਨ ਬਣਾ ਕੇ ਸੀਐਮ ਦੀ ਅਨਾਊਂਸਮੈਂਟ ਕੀਤੀ, ਬਾਅਦ ਚ ਉਹਨਾਂ ਨੇ ਸੀਐਮ ਉਹਨੂੰ ਬਣਾਇਆ, ਉਹਦੇ ਚ ਉਹਨਾਂ ਨੇ ਇੱਕੋ ਗੱਲ ਨੂੰ ਦੇਖੋ ਬਹੁਤ ਵੱਡੇ ਪੱਧਰ ਤੱਕ ਲੋਕਾਂ ਤੱਕ ਲੈ ਕੇ ਗਿਆ ਕਿ ਇੱਕ ਦਲਿਤ ਚਿਹਰੇ ਨੂੰ ਕਾਂਗਰਸ ਲੈ ਕੇ ਆਈ, ਇੱਕ ਦਲਿਤ ਚਿਹਰੇ ਨੂੰ ਕਾਂਗਰਸ ਲੈ ਕੇ ਆਈ। ਸੋ ਉਹਨੂੰ ਇੱਕ ਭਾਵ ਦੇ ਆਪ ਦੇ ਵਿੱਚ ਹੀ ਮੈਨੂੰ ਲੱਗਦਾ ਬਹੁਤ ਵੱਡਾ ਜਾਤੀਵਾਦ ਸ਼ਬਦ ਹੈ ਕਿ ਬਾਰ ਬਾਰ ਤੁਸੀਂ ਕਿਸੇ ਬੰਦੇ ਨੂੰ ਜਦੋਂ ਸੀਐਮ ਬਣ ਚੁੱਕਾ ਨੂੰ ਫਿਰ ਵੀ ਤੁਸੀਂ ਨਵਾਜ ਰਹੇ ਹੋ, ਬੋਲ ਰਹੇ ਹੋ, ਬੁਲਾ ਰਹੇ ਹੋ, ਉਹ ਆਪਣੇ ਆਪ ਚ ਇੱਕ ਬੇਇੱਜ਼ਤੀ ਕਰ ਰਹੇ ਸੀ ਉਹਨਾਂ ਦੀ। ਸੋ ਮੈਨੂੰ ਲੱਗਦਾ ਕਿ ਇਹ ਜਾਤ ਪਾਤ ਦੇ ਆਧਾਰ ਤੇ ਸਾਰੀ ਖੇਡ ਖੇਡੀ ਗਈ ਸੀ। ਸੋ ਐਂਡ ਦੇ ਵਿੱਚ ਉਹਦਾ ਰਿਜ਼ਲਟ ਵੀ ਉਹੀ ਆਇਆ, ਜੋ ਬੀਜੇ ਉਸਨੂੰ ਵੱਢੋ, ਇਹ ਤਾਂ ਰਿਜ਼ਲਟ ਵੀ ਉਹੀ ਸੀਗਾ। ਜਾਤ ਪਾਤ ਦੇ ਆਧਾਰ ਤੇ ਹੀ ਸਭ ਸਿਸਟਮ ਚੱਲ ਰਿਹਾ ਹੈ, ਔਰ ਜਿਹੜੇ ਹਿਸਾਬ ਨਾਲ ਹੁਣ ਮੈਨੂੰ ਲੱਗਦਾ ਹੈ ਕਿ ਇਹਨਾਂ ਨੇ ਆਪਣੀ ਟੀਮ ਬਣਾਈ ਹੈ, ਚਲੋ ਇਹਨਾਂ ਦੀ ਆਪਦੀ ਹੈ, ਇਹਨਾਂ ਦੇ ਪ੍ਰਵਕਤਾ ਜੀ ਬੈਠੇ ਆ ਪ੍ਰਦੀਪ ਜੀ, ਇਹਦੇ ਬਾਰੇ ਉਹ ਜ਼ਿਆਦਾ ਦੱਸ ਸਕਦੇ ਆ ਵੀ ਉਹਨਾਂ ਨੂੰ ਮਲਾਲ ਕਿੰਨਾ ਜਾਂ ਕਿੰਨਾ ਨਹੀਂ। ਬਿਲਕੁਲ ਪ੍ਰਦੀਪ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਕਹਿ ਰਹੇ ਸੀ ਕਿ ਕਾਂਗਰਸ ਸੈਕੂਲਰ ਪਾਰਟੀ ਰਹੀ ਹੈ ਹਮੇਸ਼ਾ ਤੋਂ ਹੀ, ਲੇਕਿਨ ਇਹਨਾਂ ਨੇ ਕਿਹਾ ਕਿ ਜਾਤ ਪਾਤ ਦਾ ਕਾਰਡ ਖੇਡ ਲਿਆ ਹੈ, ਖਾਸ ਕਰ ਜਦ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਉਣਾ ਸੀ ਤੇ ਬਾਰ ਬਾਰ ਉਸਦੀ ਬ੍ਰਾਂਡਿੰਗ ਕੀਤੀ ਗਈ ਕਿ ਦਲਿਤ ਸੀਐਮ ਅਸੀਂ ਬਣਾਇਆ ਹੈ। ਕਾਂਗਰਸ ਪਾਰਟੀ ਜੋ ਕਹਿੰਦੀ ਉਹ ਕਰਦੀ ਹੈ। ਕਾਂਗਰਸ ਪਾਰਟੀ ਨੇ ਦਲਿਤ ਤੇਰਾ ਵੀ ਦੇਖਿਆ, ਕਾਂਗਰਸ ਪਾਰਟੀ ਉਹਨਾਂ ਦੀ ਸੀਐਮ ਸਾਹਿਬ ਦੀ ਆਪਣੀ ਕੋਲ ਪੋਟੈਂਸ਼ੀਅਲ ਵੀ ਸੀ ਕੰਮ ਕਰਨ ਦੀ, ਉਹਨਾਂ ਕੋਲੇ ਉਹ ਪੜ੍ਹੇ ਲਿਖੇ ਵੀ ਸੀ, ਉਹ ਚ ਪੋਟੈਂਸ਼ੀਅਲ ਵੀ ਸੀ, ਉਹਨਾਂ ਦੇ ਕੰਮ ਕੈਪੇਬਿਲਿਟੀ ਵੀ ਸੀ ਉਹਨਾਂ ਦੇ ਵਿੱਚ। ਉਹਨਾਂ ਨੇ ਦਿਨ ਰਾਤ 24 ਘੰਟੇ 111 ਦਿਨ ਦੇਖਿਆ, ਪੂਰੇ ਪੰਜਾਬੀਆਂ ਨੇ ਆਪਣੀ ਉਹਨਾਂ ਨੇ ਪੂਰੇ ਐਫਰਟ ਪੁੱਟ ਕੀਤੇ ਨੇ, ਕੰਮ ਉਹਨਾਂ ਨੇ 111 ਦਿਨ ਰਾਤ ਕੀਤੇ ਨੇ, ਠੀਕ ਹੈ ਜੀ। ਮੈਂ ਗੋਲਡੀ ਭਾਜੀ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਆ ਕਿ ਤੁਸੀਂ ਐਲੀਗੇਸ਼ਨ ਲਾ ਰਹੇ ਹੋ ਕਿ ਜਾਤ ਪਾਤ ਦੀ ਰਾਜਨੀਤੀ ਕਰਦੇ ਨੇ, ਰੀਸੈਂਟਲੀ ਸਾਰੇ ਪੰਜਾਬ ਨੇ ਦੇਖਿਆ ਐਡਾ ਵੱਡਾ ਮੈਂਡੇਟ ਦਿੱਤਾ ਜਾਤ ਪਾਤ ਤੇ, ਆਪਾਂ ਨੇ ਆ ਕੇ ਕਾਰਡ ਤੁਸੀਂ 1 ਕਿਲੋ ਵਾਟ ਜਾਤ ਪਾਤ ਤੇ ਛੱਡਤਾ। ਪਹਿਲਾਂ 600 ਯੂਨਿਟ ਕਹਿੰਦੇ ਸੀ ਹਾਰਮੋ ਫ੍ਰੀ ਮਿਲਣੀ ਆ, ਫਿਰ ਐਂਡ ਦੇ ਵਿੱਚ ਆ ਕੇ ਤੁਸੀਂ ਕੀ ਕਿਹਾ ਕਿ SCBCs ਨੂੰ ਅਸੀਂ 600 ਯੂਨਿਟ ਤੱਕ, ਠੀਕ ਹੈ ਜੀ, ਉਹਨਾਂ ਨੂੰ ਮਾਫ਼ ਹੈ, ਉਹ ਤੋਂ ਬਾਅਦ ਉਹ ਬਿੱਲ ਆ ਜਿਹੜਾ ਓਨਾ ਹੀ ਭਰਨਗੇ, ਬਾਕੀ ਜਨਰਲ ਕੈਟਾਗਰੀ ਦੇ ਸਾਰੇ ਭਰਨਗੇ ਐਟ ਦੀ ਐਂਡ, ਠੀਕ ਹੈ। ਜਦ ਤੁਹਾਨੂੰ ਪਹਿਲਾਂ ਤਾਂ 14% ਛੋਟੀ ਨਿਕਲੀ, ਜਦ ਤੁਹਾਨੂੰ ਪਤਾ ਲੱਗਿਆ ਵੀ ਹੁਣ ਪੱਲੇ ਪੈਸੇ ਹੈ ਨੀ, ਫਿਰ ਤੁਸੀਂ ਆਪਣਾ ਯੂ ਟਰਨ ਮਾਰਿਆ, ਯੂ ਟਰਨ ਚ ਫਿਰ ਤੁਸੀਂ ਹੁਣੇ ਰੀਸੈਂਟਲੀ ਕਿਹਾ 1 ਕਿਲੋ ਵਾਟ ਤੱਕ ਅਸੀਂ ਫ੍ਰੀ ਦੇਵਾਂਗੇ। ਜਾਤ ਪਾਤ ਦੀ ਤੁਸੀਂ ਤਾਂ ਗੱਲ ਕਰੋ ਹੀ ਨਾ, ਅਗਰ ਤੁਸੀਂ ਇੰਨਾ ਹੀ ਕੋਈ ਜਾਤ ਪਾਤ ਨਾ ਕਰਦੇ, ਤੁਸੀਂ 5 MP ਅਨਾਊਂਸ ਕਰਕੇ ਆਪਣਾ MP ਭੇਜੇ ਨੇ ਰਾਜ ਸਭਾ ਦੇ ਵਿੱਚ, ਤੁਸੀਂ ਉੱਥੇ ਕੋਈ ਵੀ ਇੱਕ ਦਲਿਤ ਬੰਦਾ ਰੀਪ੍ਰਜੈਂਟ ਨਹੀਂ ਕੀਤਾ ਪੰਜਾਬ ਤੋਂ, ਸਾਰੇ ਉਹਦੇ ਵਿੱਚ ਗੈਰ ਪੰਜਾਬੀ ਵੀ ਪਾਏ ਗਏ ਨੇ, ਠੀਕ ਹੈ ਜੀ। ਔਰ ਦੂਜੀ ਗੱਲ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਸਾਡੀ ਆਲਾ ਕਮਾਨ ਹੈ, ਮੈਨੂੰ ਇਸ ਗੱਲ ਤੇ ਬਹੁਤ ਮਾਣ ਮਹਿਸੂਸ ਹੈ ਕਿ ਸਾਡੀ ਪਾਰਟੀ ਦੇ ਵਿੱਚ ਅਗਰ ਕੋਈ ਐਸਾ ਅਨੁਸ਼ਾਸਨ ਭੰਗ ਹੋਇਆ ਤਾਂ ਉਹ ਅਸੀਂ ਉਹਦੇ ਨਾਲ ਦੀ ਨਾਲ ਹੀ ਕਾਰਵਾਈ ਕੀਤੀ ਹੈ, ਠੀਕ ਹੈ ਜੀ। ਤੁਹਾਨੂੰ ਵੀ ਪਤਾ ਹਰ ਪਾਰਟੀ ਦੇ ਵਿੱਚ ਥੋੜੇ ਜਿਹੇ ਡਿਫਰੈਂਸਿਸ ਰਹਿੰਦੇ ਨੇ, ਆਮ ਆਦਮੀ ਪਾਰਟੀ ਨੂੰ ਸਾਰੇ ਪਤਾ ਹੈ। ਅੱਜ ਤਾਂ ਮੈਂ ਪੁਰਾਣੀ ਗੱਲ ਕਰਦਾ, 10 ਸਾਲ ਪੁਰਾਣਾ ਜੀ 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 ਗੱਲ ਇਹ ਆ, ਸੁਣ ਲਓ ਮੈਂ ਤੁਹਾਡਾ ਜਵਾਬ ਲੈ ਲਿਆ ਗੋਲਡੀ ਜੀ, ਮੈਂ ਖਤਮ ਕਰਨ ਲੱਗਾ, ਮੈਂ ਕਨਫਿਊਜ਼ਨ ਦੇਤੇ ਆ ਰਿਹਾ, ਮੈਨੂੰ ਕਹਿ ਲੈਣ ਦਿਓ ਨਾ, ਆਪਾਂ ਪਾਰਟੀ ਚ ਸਾਰਿਆਂ ਨੇ ਆਪਾਂ ਕੇਜਰੀਵਾਲ ਸਾਹਿਬ ਨੂੰ ਛੱਡ ਕੇ ਬਾਹਰ ਆਏ ਸੀ, ਉਹ ਤੁਹਾਨੂੰ ਵੀ ਪਤਾ ਆ, ਉਹ ਤੁਹਾਨੂੰ ਵੀ ਪਤਾ ਆ ਕਿ ਪਾਰਟੀ ਨੇ ਅਨਾਊਂਸਮੈਂਟ ਜਿਹੜੀ ਕੀਤੀ ਆ ਉਹ ਸਹੀ ਕੀਤੀ ਆ ਜਾਂ ਨਹੀਂ ਕੀਤੀ। ਜਾਤ ਪਾਤ ਦੇ ਆਧਾਰ ਤੇ ਬਿਜਲੀ ਦੇਵਾਂਗੇ ਆਪਾਂ, 600 ਯੂਨਿਟ ਦਾ ਵਾਅਦਾ ਕੀਤਾ ਸੀ, 300 ਮੁੜ ਗਏ, ਅਸੀਂ 600 ਯੂਨਿਟ ਦੀ ਗੱਲ ਕੀਤੀ, 300 ਯੂਨਿਟ ਤੁਸੀਂ ਹਰ ਵਰਗ ਦੀ ਗੱਲ, ਵਰਗ ਦੀ ਉੱਥੇ ਜਾਤ ਪਾਤ ਦਾ ਹੀ ਨਹੀਂ ਸੀ ਨਾ ਕਿਤੇ ਮੈਂਸ਼ਨ ਸੀ। ਅੱਜ ਤੱਕ ਦੇਖੋ
मेरी गल सुनो, बिजली यादविंदर जगाड़ रेडिया आप बिजली जो मुद्दा है सुनील जी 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 साई भाई साहब मुद्दे से रहने हर पार्टी ते लगे आरोप जात अते धर्म दे नाम ते वोट बैंक बनाउण दी ते इलेक्शन लड़न दी गल हर पार्टी वालों की गई है, हर पार्टी ते आरोप भी लगे गए है। अज आपां गल कर रहे हैं सुनील जाखड़ दी, जिन्हां ने एक बयान दिता उस बयान तो बाद उन्होंने माफी भी मंग ली, पर हुण पंजाब दे लोकां नूं उहदा की प्रभाव सहना पै सकदा है, क्योंकि पंजाब दी विरोधी धिर दे वड्डे नेता आपस दे विच लड़ रहे ने, विरोधी धिर इकट्ठी नहीं हो रही ते जिहड़ी सरकार है सरकार दे जो काम होने आ जो लोक हितां दे काम होने आ उहनां दे विरुद्ध खिलाफ उहनां दे आवाज़ उठाउण वाला लोकां दे हक दे विच आवाज़ उठाउण वाला विरोधी धिर आपस दे विच लड़ रहा, इहदा पंजाब दे लोकां नूं की नुकसान हो सकदा है। देखो मैं अमनदीप जी थोनों पहले ही गल दसी सी कि हर पार्टी दे विच हल्के पार्टी बहुत वड्डा कांग्रेस बहुत वड्डा परिवार है, हर पार्टी दे नुमाइंदियां दे विच ग्रुपिज्म हुंदा, हल्का मुड़ी तकरार हुंदी है, ये इंटरनल मैटर्स हुंदे ने। साडी रही गल तुसीं कह रहे हो ओपोजिशन दी, ओपोजिशन च साडा साडी पार्टी बहुत स्ट्रोंगली असीं रोल अदा करांगे, असीं डे बाय डे कर भी रहे हां, ऐसा कोई इशू नहीं है कि सिद्धू साहब भी साडे नाल ने, राजा वडिंग जी अपना रोल प्ले कर रहे ने, सिद्धू साहब भी हर फ्रंट से जाके लड़ रहे ने, तुसी देखा होगा कल भी उन्होंने प्रोटेस्ट किया जाके राजपुरा थर्मल प्लांट से, कुछ नहीं कर रहे पर उन्होंने प्रोटेस्ट के विच राजा वडिंग उन्होंने नाल नहीं दिखाई देते, राजा वडिंग जी का स्केड्यूल अपना देखो, राजा वड़िंग जी स्केड्यूल हो सकता है, हले दौरे पूरे पंजाब के दौरे ते ने, वो अपने लीडर्स नु हाए जिहड़े अपने साढ़े टॉल लीडर्स ने सारे उन्होंने मिल रहे ने, ऐसा कोई क्लेश नहीं है पार्टी दे विच, इस मैं गल असीं खुद एडमिट कर रहे हैं, साढ़े सीनियर लीडर्स ने भी एडमिट किया, आला कमान ने भी एडमिट कर ली है गल के जिहड़ी साडी डिसिपलिन करके कुछ साडे इह कमियां रहियां होणगियां, इस करके असीं एक्शन लै रहे हैं। अगर अपने कोलों तुसीं अमन जी एक सिंपल जी एग्जाम्पल है, अगर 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 अमनदीप जी कोई बच्चा गलती करता क्लास ता ही उन्हों टीचर पुनिशमेंट दिंदी है ना, अगर उस होमवर्क पूरा करता ता उन्हों एक्सीलेंट मिलता, उन्हों स्टार मिलते हैं, ठीक है जी। हुण कोई गलती महसूस हुई अलग कमान उन्होंने एक्शन लिया जा रहा है, मैं तो खुद सख्त नहीं है, कोई भी नहीं ईवन हुंदा, सारे सारे उहदे सत्कार योग ने, सारे कोई भी सख्त नहीं हुंदा कि आपां किसे पर्टिकुलर समुदाय दे उत्ते आपां कोई टिप्पणी करिए, उन्होंने सब तो वड्डी ये गल है, मैं उदों भी तुहानूं पहलां भी कह चुक्या, कोई बंदा इंसान गलतियां दा पुतला, गलतियां हरेक तो होंदियां ने। हुण गोल्डी जी फिर मैनूं कहणगे मान साहब ने एक बार अस्तीफा दित्ता है, तुहानूं याद है जदों मजीठिया तों माफी मंग ली सी केजरीवाल साहब ने, तां मान साहब ने मजीठिया वाले केस च उन्हां ने अस्तीफा दित्ता सी केजरीवाल साहब नूं, उन्हां ने एक्सेप्ट नहीं कीता सी, कि मुख्यमंत्री है पंजाब दे मान साहब, उसे गल करके अज्ज ओह पंजाब दे मुख्यमंत्री आ, मुख ओह गल मेरी उही गल ते कह रहा मैं, हले लोगां नूं तुहानूं जवाब देने पैणे आ, हले समां तुहानूं बहुत गोल्डी जी प्लीज सुणो, मैं थोड़ा मैं खतम गल अपनी तुहानूं टाइम दे रहा, हले लोगां नूं बहुत जवाब देने पैणे ने तुहानूं, जिहड़े लोगां नूं आपां यू टर्न लै रहे उह लोग जवाब लैणगे, हले समां सभ ने छे महीने दित्ता है, ठीक है जी, हर पार्टी दे विच रहिंदियां ने, उस तों एक्शन नहीं लिया जा रहा, उस इक रिपोर्ट दे सरकार दित्ता तुसीं गल केहू नहीं दे रहे, जी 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 ने ना ओहदे विच ਕਿਤੇ ਵੇਲੇ ਕਿਸੇ ਵੀ ਸਮੇਂ ਜਿਹੜਾ ਵਾ ਨਾ ਉਹ ਕਿਸੇ ਟੌਪਿਕ ਨੂੰ ਵੱਧ ਘੱਟ ਲਿਆ ਜਾ ਸਕਦਾ, ਲੇਕਿਨ ਸੰਵਿਧਾਨਕ ਪੱਧਰ ਦੇ ਉੱਤੇ ਇੱਕ ਵੱਡੀ ਡੈਮੋਕ੍ਰੇਸੀ ਦੇ ਵਿੱਚ ਇੱਕ ਵੱਡੀ ਪਾਰਟੀ ਇੱਕ ਇਹੋ ਜਿਹਾ ਗੈਰ ਜ਼ਿੰਮੇਵਾਰਾਨਾ ਬਿਆਨ ਦਿੰਦੀ ਆ, ਇੱਕ ਵੱਡਾ ਆਪਾਂ ਨੇ ਐਕਸ਼ਨ ਲਿਆ ਨਾ ਡਾਕਟਰ ਸਾਹਿਬ, ਜ਼ਿੰਮੇਵਾਰਾਨਾ ਬਿਆਨ ਦਿੰਦੀ ਆ ਉਸ ਦੇ ਲਈ ਤਾਂ ਇਹ ਸਾਰਾ ਕੁਝ ਔਖਾ, ਪਰ ਇੱਕ ਗੱਲ ਡਾਕਟਰ ਸਾਹਿਬ ਤਾਹੀ ਗੱਲ ਹੋ ਰਿਹਾ ਡਾਕਟਰ ਸਾਹਿਬ, ਇੱਕ ਗੱਲ ਹੋ ਰਿਹਾ ਜੇਕਰ ਅਸੀਂ ਚਾਹੁੰਦੇ ਤਾਹੀ ਐਕਸ਼ਨ ਲੈ ਰਹੇ ਆ ਨਾ ਜੀ, देखो ਅਸੀਂ ਸਾਰੇ ਜਿਹੜੇ ਚਾਹੁੰਦੇ ਆ ਕਿ ਭਾਰਤ ਦੇ ਵਿੱਚ ਜਿਹੜੀ ਵੀ ਕੋਈ ਵਿਰੋਧੀ ਧਿਰ ਆ, ਚਾਹੇ ਉਹ ਕਿਸੇ ਰਾਜ ਦੇ ਵਿੱਚ ਕਿਸੇ ਦੀ ਵੀ ਪਾਰਟੀ ਹੋਵੇ, ਚਾਹੇ ਸੈਂਟਰ ਦੇ ਵਿੱਚ ਕੋਈ ਵੀ ਪਾਰਟੀ ਹੋਵੇ, ਲੇਕਿਨ ਇਸ ਸਮੇਂ ਜਿਹੜਾ ਇੱਕ ਵਿਰੋਧੀ ਧਿਰ ਦੀ ਹੋਂਦ ਜਿਹੜੀ ਆ ਉਹ ਬਰਕਰਾਰ ਰੱਖਣੀ ਬਹੁਤ ਜ਼ਰੂਰੀ ਆ, ਸੀਐਮ ਦੀ ਚਿਹਰਾ ਜਿਹੜਾ ਵਾ ਜਾਂ ਸੀਐਮ ਦੀ ਕੁਰਸੀ ਏਡੀ ਵੱਡੀ ਨਹੀਂ ਆ ਕਿ ਇੱਕ ਵੱਡੀ ਪਾਰਟੀ ਜਿਹੜੀ ਆ ਉਹ 70 ਸਾਲ ਦੀ ਜਿਹੜੀ ਉਮਰ ਦੇ ਵਿੱਚ
ਉਹ ਆ ਕੇ ਇੰਨੀ ਤਹਿਸ ਨਹਿਸ ਹੋ ਜਾਏ ਕਿ ਉਹਨਾਂ ਉਹਨਾਂ ਦੇ ਮਤਲਬ ਕੁਰਸੀਵਾਦ ਦੇ ਏਜੰਡੇ ਦੇ ਉੱਤੇ ਸਾਰਾ ਡੈਮੋਕ੍ਰੇਸੀ ਭੇਂਟ ਚੜ ਜਾਏ। ਮੰਨ ਲਓ ਇੱਕ ਪਲ ਦੇ ਲਈ ਸੋਚੋ ਕਿ ਜਦੋਂ ਇੱਕ ਮਿੰਟ ਜਦੋਂ ਮੁੱਖ ਮੰਤਰੀ ਚੰਨੀ ਸਾਹਿਬ ਲਿਆਂਦੇ ਗਏ ਉਸ ਸਮੇਂ ਜਦੋਂ ਇੱਕ ਉਸ ਦਿਨ ਦਾ ਸਾਰੇ ਵਰਤਾਰੇ ਨੂੰ ਜੇਕਰ ਆਪਾਂ ਦੇਖੀਏ ਕਿ ਪਹਿਲਾਂ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਦਾ ਸਮਾਂ ਚੱਲ ਰਿਹਾ ਸੀਗਾ, ਲੋਕ ਉਹਨਾਂ ਨੂੰ ਵਧਾਈਆਂ ਦੇਣੀਆਂ ਸ਼ੁਰੂ ਹੋ ਗਏ, ਇੱਕਦਮ ਕੋਈ ਦੂਸਰਾ ਮਤਲਬ ਚਿਹਰਾ ਸੱਤਾ ਦੇ ਵਿੱਚ ਆਉਂਦਾ, ਫਿਰ ਤੀਸਰਾ ਚਿਹਰਾ ਸੱਤਾ ਦੇ ਵਿੱਚ ਆਉਂਦਾ, ਫਿਰ ਚੌਥਾ ਚਿਹਰਾ। ਹੁਣ ਉਹ ਜਿਹੜੇ ਸੁਪਨੇ ਉਹਨਾਂ ਸਾਰੇ ਚਿਹਰਿਆਂ ਦੇ ਨਾਲ ਜੁੜ ਗਏ, ਉਹਨਾਂ ਦੇ ਦਿਲਾਂ ਦੇ ਵਿੱਚ ਜੁੜ ਗਏ, ਉਹਨਾਂ ਨੇ ਪੰਜਾਬ ਕਾਂਗਰਸ ਨੂੰ ਇੱਕ ਸੈਕਿੰਡ ਵੀ ਕਿਤੇ ਬੈਠਣ ਨਹੀਂ ਦਿੱਤਾ। ਉਹਦਾ ਖਮਿਆਜ਼ਾ ਭਾਰਤ ਨੂੰ ਤੇ ਉਹਦਾ ਖਮਿਆਜ਼ਾ ਪੰਜਾਬ ਨੂੰ ਇਹ ਭੁਗਤਣਾ ਪਿਆ ਵੀ ਹੌਲੀ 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 ਕਰਕੇ ਜਿਹੜੀ ਕਾਂਗਰਸ ਆ ਉਹ ਸੱਤਾ ਤੋਂ ਬਾਹਰ ਹੋ ਕੇ ਉਹ ਇੱਕ ਵਿਰੋਧੀ ਧਿਰ ਦੇ ਵਿੱਚ ਆ ਕੇ ਬੈਠ ਗਈ। ਪਰ ਫੋਰ ਗੋਡ ਸੇਕ ਲੜਾਈ ਬੰਦ ਕਰੀਏ ਤੇ ਡੈਮੋਕ੍ਰੇਸੀ ਦੀ ਇੱਜ਼ਤ ਕਰੀਏ ਤਾਂ ਕਿ ਵਿਰੋਧੀ ਧਿਰ ਬਹਿ ਸਕੇ ਆਪਣੀਆਂ ਜਗ੍ਹਾਵਾਂ ਦੇ ਉੱਤੇ, ਲੋਕਾਂ ਦੇ ਮਸਲਿਆਂ ਦੇ ਲਈ ਉਹ ਖੜੀ ਰਹਿ ਸਕੇ। ਤੋ ਮੁੱਖ ਮੰਤਰੀ ਦਾ ਜਿਹੜੀ ਕੁਰਸੀ ਆ ਉਹ ਏਡੀ ਵੱਡੀ ਨਹੀਂ ਹੈਗੀ ਕਿ ਤੁਸੀਂ ਡੈਮੋਕ੍ਰੇਸੀ ਦਾ ਇੱਕ ਏਡਾ ਵੱਡਾ ਜਿਹੜਾ ਸੈਗਮੈਂਟ ਆ ਉਹ ਪੱਠੀ ਦੇ ਵਿੱਚ ਹੀ ਝੋਕ ਦਿਓ। ਜੀ ਬਿਲਕੁਲ, ਆਖਰੀ ਜਵਾਬ ਪ੍ਰਦੀਪ ਮਾਨ ਜੀ ਤੁਹਾਡਾ ਵੱਲੋਂ। ਮੈਂ ਡਾਕਟਰ ਸਾਹਿਬ ਦਾ ਇਸੇ ਵੱਲ ਸੋਚਣਾ ਚਾਹੀਦਾ, ਇਸੇ ਕਰਕੇ ਬੀਜੇਪੀ ਰਾਸ਼ਟਰਵਾਦ ਦੇ ਉੱਤੇ ਜ਼ਿਆਦਾ ਜ਼ੋਰ ਦਿੰਦੀ ਆ ਕਿ ਘੱਟੋ ਘੱਟ ਦੇਸ਼ ਪਹਿਲਾਂ ਵਾ, ਬੰਦਾਬਾਦ ਦੇ ਵਿੱਚ ਆ। ਜੇਕਰ ਸਾਡਾ ਦੇਸ਼ ਹੀ ਨਹੀਂ ਬਚੇਗਾ, ਜੇਕਰ ਸਾਡੇ ਲੋਕ ਹੀ ਨਹੀਂ ਬਚਣਗੇ ਤੇ ਤੁਸੀਂ ਕਿਹਦੇ ਉੱਤੇ ਰਾਜ ਕਰ ਲੋਗੇ, ਕਾਹਦੇ ਇਸ ਤਰ੍ਹਾਂ ਤੁਸੀਂ? ਮੈਂ ਤੁਹਾਨੂੰ ਕਾਂਗਰਸ ਪਾਰਟੀ ਨੇ ਲੋਕਾਂ ਦੀ ਭਾਵਨਾ ਨੂੰ ਦੇਖਦੇ ਹੋਏ, ਠੀਕ ਹੈ ਜੀ, ਦਲਿਤ ਭਰਾਵਾਂ ਦੀ ਭਾਵਨਾ ਨੂੰ ਦੇਖੇ, ਪੰਜਾਬੀਆਂ ਦੀ ਭਾਵਨਾ ਨੂੰ ਦੇਖਦੇ ਹੋਏ ਹੀ ਇਹ ਡਿਸੀਜਨ ਲਿਆ। ਤਾਂ ਹੀ ਐਕਸ਼ਨ ਦੀ ਜਿਹੜੀ ਡਿਸਿਪਲਿਨ ਕਮੇਟੀ ਬਣਾਈ ਗਈ ਸੀ ਉਹਦੇ ਵਿੱਚ ਵਿਚਾਰ ਜਿਹੜਾ ਬਣਦਾ ਉਹਨਾਂ ਤੇ ਐਕਸ਼ਨ ਲਿਆ ਜਾਏਗਾ ਪਾਰਟੀ ਵੱਲੋਂ। ਤਾਂ ਮੈਂ ਡਾਕਟਰ ਸਾਹਿਬ ਨੂੰ ਇੱਕ ਇਹ ਵੀ ਬੇਨਤੀ ਕਰਨਾ ਚਾਹੁੰਦਾ, ਮੈਂ ਪਹਿਲਾਂ ਵੀ ਕਿਹਾ ਸੀ ਕਿ ਤੁਸੀਂ ਵੀ ਕੋਈ ਡਿਸੀਜਨ ਲਓ ਨਾ। ਹੁਣ ਤੁਸੀਂ ਜਹਾਂਗੀਰਪੁਰੀ ਚ ਦੰਗੇ ਹੋ ਰਹੇ ਨੇ, ਜਿੱਥੇ ਕੋਈ ਬੰਦਾ ਉਹਦੇ ਬਲਡੋਜ਼ਰ ਚੜਾ ਦਿੰਦੇ ਹੋ, ਜਿਹੜਾ ਬੰਦਾ ਕੋਈ ਬੋਲਦਾ ਉਹਦੇ ਬਲਡੋਜ਼ਰ ਚੜਾ ਦਿੰਦੇ ਹੋ। ਲਖੀਮਪੁਰ ਖੀਰ ਦੇ ਵਿੱਚ 4 ਕਿਸਾਨ ਜਿਹੜੇ ਸੀਗੇ ਉਹਨਾਂ ਤੇ ਟੈਨੀ ਮਿਸ਼ਰਾ ਨੇ ਗੱਡੀ ਚੜਾ ਕੇ ਲਤਾੜ ਦਿੱਤਾ। ਅਸੀਂ ਉਮੀਦ ਕਰਦੇ ਹਾਂ ਤੁਹਾਡੀ ਪਾਰਟੀ ਤੋਂ ਵੀ, ਗੋਲਡੀ ਜੀ, ਅਸੀਂ ਸਾਰੇ ਉਮੀਦ ਕਰਦੇ ਹਾਂ ਕਿ ਇਹ ਵੀ ਕੋਈ ਫੈਸਲਾ ਲੈਣ ਨਾ। ਅਸੀਂ ਇਸ ਆਪਣੀ ਪਾਰਟੀ ਦੇ ਮਾਣ ਮਹਿਸੂਸ ਕਰਦਾ ਕਿ ਉਹਨਾਂ ਨੇ ਮਾਣ ਮਹਿਸੂਸ ਸਾਨੂੰ ਕਾਂਗਰਸ ਪਾਰਟੀ ਦੇ ਕਿ ਉਹਨਾਂ ਨੇ ਕਿਸੇ ਤੇ ਐਕਸ਼ਨ ਲਿਆ। ਤੁਹਾਡੀ ਪਾਰਟੀ ਵੀ ਇਹ ਸਟੈਪ ਲਵੇ ਤਾਂ ਅਸੀਂ ਵੀ ਪ੍ਰਸ਼ੰਸਾ ਕਰੀਏ ਵੀ ਉਹ ਵੀ ਕੋਈ ਐਕਸ਼ਨ ਲੈਣ। 700 ਤੋਂ ਵੱਧ ਕਿਸਾਨਾਂ ਦੀ ਜਾਨ ਲੈ ਲਈ, ਜਿਨ੍ਹਾਂ ਦੇ ਖਿਲਾਫ ਡਿਸਿਪਲਿਨਰੀ ਐਕਸ਼ਨ ਹੋਣੀ ਚਾਹੀਦੀ ਹੈ, ਜਿਹੜੇ ਸਮੇਂ ਸਮੇਂ ਤੇ ਕਾਂਗਰਸ ਦੇ ਖਿਲਾਫ ਬੋਲਦੇ ਆਏ ਹਨ। ਡੈਡੀਕੇਸ਼ਨ, ਡਾਇਲੋਗ ਤੇ ਜਿਹੜਾ ਡਿਸਿਪਲਿਨ ਦੀ ਗੱਲ ਕੀਤੀ ਹੈ, 3D ਦੀ ਗੱਲ ਕੀਤੀ ਹੈ ਰਾਜਾ ਵੜਿੰਗ ਨੇ। ਸਾਡੇ ਪੀਸੀਸੀ ਚੀਫ ਸਾਡੇ ਰਿਸਪੈਕਟਿਡ ਰਾਜਾ ਵੜਿੰਗ ਜੀ ਨੇ ਜਦੋਂ ਹੀ ਸ਼ਪਥ ਲਿੱਤੀ ਸੀ ਉਹਨਾਂ ਨੇ ਆਉਂਦੇ ਸਾਰ ਹੀ ਕਿਹਾ ਸੀ ਕਿ 3D ਫਾਰਮੂਲਾ ਅਸੀਂ ਨਵਾਂ ਲੈ ਕੇ ਆਏ ਹਾਂ, ਉਹਦੇ ਵਿੱਚ ਡਿਸਿਪਲਿਨ ਡੈਡੀਕੇਸ਼ਨ ਤੇ ਤੁਹਾਨੂੰ ਡੈਡੀਕੇਸ਼ਨ ਡਿਸਿਪਲਿਨ ਤੇ ਡਾਇਲੌਗਸ ਤੇ ਅਸੀਂ ਕੰਮ ਕਰਾਂਗੇ। ਡਿਸਿਪਲਿਨ ਮਸਟ ਹੈ, ਫਸਟ ਆਫ ਆਲ ਡਿਸਿਪਲਿਨ ਪਹਿਲਾਂ। ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਤੇ ਲਾਗੂ ਨਹੀਂ ਹੁੰਦੇ? ਦੇਖੋ ਅਗਰ ਉਹਨਾਂ ਨੇ ਕੋਈ ਐਸੀ ਗਲਤੀ ਕੀਤੀ ਸੀ ਤਾਂ ਹੀ ਰਿਪਲੇਸ ਕੀਤਾ ਨਾ ਮੈਮ, ਪੀਸੀਸੀ ਚੀਫ ਅਸੀਂ ਚੇਂਜ ਕੀਤਾ ਨਹੀਂ। ਕੇਜਰੀਵਾਲ ਸਾਹਿਬ ਨੂੰ ਉਹਨਾਂ ਦੇ ਮੁੱਦਿਆਂ ਦੇ ਘੇਰਦੇ ਨੇ, ਠੀਕ ਹੈ ਜੀ, ਉਹ ਮੌਜੂਦਾ ਉਹਦੇ ਚ ਘੇਰ ਸਕਦੇ ਹੋ, ਪਾਰਟੀ ਦੇ ਵਿੱਚ ਨੇ, ਉਹ ਪਾਰਟੀ ਦੇ ਆਗੂ ਨੇ, ਠੀਕ ਹੈ ਜੀ। ਉਹ ਕੁਰਸੀਆਂ ਸੀਐਮ ਦੀਆਂ ਹੋਣੀਆਂ ਚਾਹੀਦੀਆਂ ਸੀ ਤੇ ਪੰਜਾਂ ਦੇ ਜਿਹੜੇ ਤੇਵਰ ਸੀ ਉਹ ਸੈਟੀਸਫਾਈਡ ਹੋ ਜਾਂਦੇ।
तकरार अडानी जी ते मोदी जी विच भी है, तकरार अडानी ते मोदी जी उन्हां दे भी चेहरे ऐ हो जांदे ने, तुसीं देखा होगा अडानी ते मोदी जी भी इक दूजे दे चेहरे ऐ करदे ने। आपां मुद्दे तों ना पटके 2014 दे विच फेस ना होंदा, अडानी जी ते मोदी दे विच भी तकरार सी, इक पासे स्वर्गीय सुषमा स्वराज जी सी, इक पासे तुहानूं शायद याद होएगा इक पासे मोदी जी दी अपनी टीम सी, इक पासे अडानी जी सी, इक पासे अमित शाह जी सी। तकरार पार्टी च हुंदी रहिंदी है, उस वेले उन्होंने जो फैसला लिया आला कमान का फैसला हुंदा, हर संगठन का एक अपना हार पार्टी का एक संगठन हुंदा, ਉਸ ਸੰਗਠਨ ਨੂੰ ਪਾਰਟੀ ਆਪਣੇ ਵੇਲੇ ਨਾਲ ਚਲਾਉਂਦੀ ਹੈ। ਬਿਲਕੁਲ ਬਿਲਕੁਲ ਸਹੀ ਕਹਿ ਰਹੇ ਹੋ ਕਿ ਸਾਰੀ ਪਾਰਟੀਆਂ ਦੇ ਵਿੱਚ ਕਲੇਸ਼ ਚੱਲਦੇ ਹੈ, ਹਰ ਕੋਈ ਜਿਹੜਾ ਹੈ ਆਪਣੀ ਪਾਰਟੀ ਦੇ ਖਿਲਾਫ ਕਈ ਵਾਰੀ ਬੋਲਣਾ ਸ਼ੁਰੂ ਕਰ ਜਾਂਦਾ ਹੈ, ਲੇਕਿਨ ਉਹ ਮੈਟਰਸ ਕਦੇ ਬਾਹਰ ਨਹੀਂ ਆਉਂਦੇ। ਸਭ ਤੋਂ ਵੱਡੀ ਗੱਲ ਤੁਸੀਂ ਦੇਖੀ ਹੋਣੀ, ਪਿਛਲੇ ਦਿਨ ਨਵਜੋਤ ਸਿੰਘ ਸਿੱਧੂ ਰਾਜਪਾਲ ਨੂੰ ਮਿਲਣ ਜਾਂਦੇ ਨੇ, ਲੇਕਿਨ ਉੱਥੇ ਜਿਹੜੇ ਉਹਨਾਂ ਦੇ ਪ੍ਰਧਾਨ ਨੇ ਅਮਰਿੰਦਰ ਰਾਜਾ ਵੜਿੰਗ ਉੱਥੇ ਨਹੀਂ ਪਹੁੰਚੇ, ਬਲਕਿ ਉਹ ਚੰਡੀਗੜ੍ਹ ਹੀ ਸੀਗੇ। ਦੇਖੋ ਕਈ ਪਰਸਨਲ ਉਹਨਾਂ ਦੇ ਪਰਸਨਲ ਕੋਈ ਕੰਮ ਹੋ ਸਕਦੇ ਨੇ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਗਏ ਸੀ ਪ੍ਰਦੀਪ ਮਾਨ ਜੀ। ਦੇਖੋ ਉਹ ਹੁਣ ਮੈਂ ਕੀ ਕਹਿ ਰਿਹਾ ਕਿ ਜਿਹੜੇ ਸਾਡੀ ਪਾਰਟੀ ਦੇ ਵਿੱਚ ਇਹ ਵੀ ਕੋਈ ਇੱਕ ਪਾਰਟਿਕੂਲਰ ਫੇਸ ਹੈ, ਸਾਡੀ ਪਾਰਟੀ ਦੇ ਵੀ ਕਾਫੀ ਟਾਲ ਲੀਡਰਸ ਨੇ, ਠੀਕ ਹੈ, ਉਹਨਾਂ ਨੇ ਆਪਣੇ ਐਂਡ ਤੇ ਆ ਕੇ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ। ਰੌਲਾ ਤਾਂ ਕੀ ਸੀ ਪੂਜਾ ਜੀ, ਗੱਲ ਤਾਂ ਪੰਜਾਬੀਆਂ ਦੀ ਸੀ ਨਾ, ਪੰਜਾਬੀਆਂ ਦੇ ਹੱਕਾਂ ਲਈ ਲੜਨ ਗਏ ਸੀ, ਤਾਂ ਸੰਘਰਸ਼ ਕਰਨਾ ਕੋਈ ਮਾੜੀ ਗੱਲ ਨਹੀਂ ਹੈ। ਸਿੱਧੂ ਸਾਹਿਬ ਸੰਘਰਸ਼ ਕਰ ਰਹੇ ਨੇ ਪੰਜਾਬੀਆਂ ਦੇ ਹੱਕਾਂ ਲਈ, ਕੋਈ ਮਾੜੀ ਗੱਲ ਨਹੀਂ ਹੈ, ਕੋਈ ਐਸੀ ਗੱਲ ਨਹੀਂ ਹੈ। ਰਾਜਾ ਵੜਿੰਗ ਤੇ ਉਹਨਾਂ ਦੇ ਵਿੱਚ ਆਪਣੇ ਬਾਜਵਾ ਸਾਹਿਬ ਸਾਡੇ ਜਿਹੜੇ ਨੇ ਐਲਓਪੀ ਨੇ, ਕੋਆਰਡੀਨੇਸ਼ਨ ਦੀ ਕੋਈ ਜੇ ਕੋਈ ਕਮੀ ਹੈ ਉਹ ਆਪਸ ਚ ਕੋਆਰਡੀਨੇਸ਼ਨ ਬਣਾ ਰਹੇ ਨੇ, ਤਾਂ ਉਮੀਦ ਕਰਦੇ ਆ ਕਿ ਜਲਦੀ ਹੀ ਜਿਹੜਾ ਇਹ ਸਾਰਾ ਕਲੇਸ਼ ਸੀ ਇਹਦੇ ਨਾਲ ਖਤਮ ਹੋਏਗਾ ਤੇ ਕੋਆਰਡੀਨੇਸ਼ਨ ਬਣ ਜਾਏਗਾ, ਤਾਂ ਅਸੀਂ ਪੂਰਾ ਤਾਕਤ ਨਾਲ ਪੂਰੀ ਆਪਣੀ ਜਾਨ ਲਗਾ ਕੇ ਓਪੋਜੀਸ਼ਨ ਦਾ ਰੋਲ ਅਦਾ ਕਰਾਂਗੇ, ਤੇ ਆਮ ਆਦਮੀ ਪਾਰਟੀ ਜੋ ਸੱਤਾਧਾਰੀ ਪਾਰਟੀ ਹੈ ਉਹਨੂੰ ਸਮੇਂ ਸਮੇਂ ਤੇ ਜਿਹੜਾ ਉਹਨਾਂ ਦੀਆਂ ਗਰੰਟੀਆਂ ਸੀ ਯਾਦ ਲਾਉਂਦੇ ਰਹਾਂਗੇ, ਤਾਂ ਕਿ ਪੰਜਾਬੀਆਂ ਨਾਲ ਠੱਗੀ ਨਾ ਵੱਜੇ। ਸਭ ਨੂੰ ਪਤਾ ਕਿ ਪੰਜਾਬੀ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਨੇ ਇੱਕ ਮਹੀਨੇ ਦੇ ਵਿੱਚ ਵਿੱਚ, ਚਾਹੇ ਉਹ ਜੁਗਾੜ ਰੇੜੀਆਂ ਦਾ ਮਾਮਲਾ ਹੈ, ਚਾਹੇ ਬਿਜਲੀ ਦਾ ਮਾਮਲਾ ਹੈ, ਚਾਹੇ ਉਹ ਅਸੀਂ ਇਹਨਾਂ ਵਿਸ਼ਿਆਂ ਤੇ ਵੀ ਗੱਲ ਕਰਾਂਗੇ। ਪ੍ਰਦੀਪ ਜੀ ਹੋਰ ਸਮਾਂ ਇਜਾਜ਼ਤ ਨਹੀਂ ਦਿੰਦਾ, ਅਸੀਂ ਹੋਰ ਵਿਸ਼ਿਆਂ ਤੇ ਵੀ ਗੱਲ ਕਰਨ ਲਈ ਤੁਹਾਡੇ ਨਾਲ ਜੁੜਦੇ ਰਵਾਂਗੇ, ਤੇ ਸ਼ੁਕਰੀਆ ਤੁਹਾਡਾ ਸਾਡੇ ਨਾਲ ਜੁੜਨ ਦਾ। ਪੰਜਾਬ ਦੀ ਵਿਡੰਬਣਾ ਇਹ ਹੈ ਕਿ ਅਸੀਂ ਪੰਜਾਬ ਦੇ ਵਿਕਾਸ ਦੀ, ਪੰਜਾਬ ਦੀ ਸਿੱਖਿਆ, ਸਿਹਤ, ਹੋਰ ਸਹੂਲਤਾਂ ਦੀ ਗੱਲ ਕਰਨ ਦੀ ਬਜਾਏ ਸਾਨੂੰ ਚਰਚਾ ਕਰਨੀ ਪੈ ਰਹੀ ਹੈ ਕਿਸੇ ਸਿਆਸੀ ਮੁੱਦੇ ਨੂੰ ਲੈ ਕੇ, ਕਿਸੇ ਸਮੁਦਾਇ ਤੇ ਬਿਆਨ ਦਿੱਤਾ ਗਿਆ ਉਹਨੂੰ ਉਹਦੀ ਸਾਨੂੰ ਚਰਚਾ ਕਰਨੀ ਪੈ ਰਹੀ ਹੈ। ਇਹ ਸਾਡੀ ਵਿਡੰਬਣਾ ਹੈ, ਪੂਰੇ ਪੰਜਾਬ ਦੀ ਵਿਡੰਬਣਾ, ਤੇ ਮੈਨੂੰ ਲੱਗਦਾ ਕਿ ਪੰਜਾਬ ਨੂੰ, ਪੰਜਾਬੀਆਂ ਨੂੰ ਸਾਨੂੰ ਹੋਰ ਮੌਕੇ ਮਿਲਣ ਤਾਂ ਕਿ ਅਸੀਂ ਵਿਕਾਸ ਤੇ ਗੱਲ ਕਰ ਸਕੀਏ, ਤਾਂ ਕਿ ਅਸੀਂ ਪੰਜਾਬ ਦੇ ਬੱਚਿਆਂ ਦੀ ਸਿੱਖਿਆ, ਪੰਜਾਬ ਦੇ ਲੋਕਾਂ ਦੀ ਸਹੂਲਤ ਦੀ ਗੱਲ ਕਰ ਸਕੀਏ। ਇਸੇ ਤਰ੍ਹਾਂ ਅਸੀਂ ਹੋਰ ਵੀ ਚਰਚਾਵਾਂ ਕਰਦੇ ਰਵਾਂਗੇ, ਜੁੜੇ ਰਹੋ ਪੰਜਾਬ ਟੂਡੇ ਦੇ ਨਾਲ।